यार ने कुछ खवाता मैनू, मेरे दिल नू कुछ होण लग पिया। फैसल मैं तेन छड़ना नहीं, मैं पता तू की चाहना। यार पागल हो गया फैसल का दिमाग, उन्होंने लैके जाओ कि कहना लैके नहीं जाओ यार, आदे मैं कालते हैं। एक्सप्रेशन और ने लफज होने दी, अम्मी कहते पुत पानी पिया, शट अप अम्मी जी। अस्सलाम वालेकुम जी नाज़रीन, डी टाइम में खुश आमदीद। नोनी खप घट पाया कर, तेरी आवाज बहुत उच्ची होंगी, इतने तक आवाज आ रही होंगी तेरी, तेन पता शो कर रहे। की है वो भी गाने गई जाते, वो भी गाने गई जाते, तेनों की तकलीफ आ गई जाते, उन्होंने तुम कुछ कहते नहीं सर जी, सारा जोर मेरे से ही चलता था, मैं तो आप ना ले आता है कहता लाडला लाडले गाँव क्ढी दी बोली तो उस्ताद जी ने को बच के रहना, जी क्रैकर खाए ते हर बंदे दा सिर होंदा है। हल बाजी क्यों बटे भाई, ऐ तू मैनू की खवाया उन्हें? उस्ताद जी माफी दे देना, तुसी खा लिया? हां उदों मेरी नजर तेज होई है, उदों पड़िया सी उस्ताद जी ने कसम है, मैनू मेरा ना शार्पनेस वधी है थोड़ी जी, उदों वो कोई चीज अच्छी सी उस्ताद। उस्ताद जी माजरत ना, भाईया ने छापर लाए लाइटां तो पीले पीले ता शार्पनर तेज होई। नहीं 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 नजला जुकाम नहीं, सची मुची पानी डिगदा वा, चार पांच दिन हो गए और इंज आउंदा वा कि इत्थे तक आ जांदा पण यानी पानी। फिर अज मैं यूट्यूब पर वीडियो देखी कि यार इंज नहीं, फ्लू हुंदा, फ्लू का इंतजाम नहीं हुंदा। वो भाई डॉक्टर ने दसिया कि तुहाडे ये जिहड़ा ना जैनुअन पानी होना दिमाग चो हुंदा, दिमाग की एक हड्डी तो नाल कोई चीज़ हुंदी, उस च स्पेस आ जांदी, उधरों पानी हुंदा, फिर सारा ऑपरेशन करके करना पैंदा, इत्थों पूरा कट के ना जानदा। उस्ताद जी मेरा बस नहीं चलता, मैं जैनुअन कह रहा। बकवास कर रहे हैं, दिमाग खराब आ तू देख। मेरा नाम डॉक्टर खुर्शीद आलम है, मैं भी एक रिस्क भी होती है आपकी तो, और उसकी वजूहत ज्यादातर ये कि सर पे चोट लग गई। हाँ अगर चोट लग गई है तो ज्यादातर वो रेस्ट आराम करने से लेटने से वो उसमें से नीचे आते तो उसमें से पानी निकल ये ब्रेन का पानी निकलना शुरू हो जाता है तो उसका फिर ऑपरेशन करना जरूरी होता है। अब होता क्या है कि ज्यादातर लोग जब न्यूरोसर्जन के पास जाते हैं तो वो न्यूरोसर्जन जो उनका ऑपरेशन कर रहे हैं वो इतना मतलब बड़ा ऑपरेशन है कि पूरा यहाँ से काटेंगे, जल्द आगे करेंगे, हड्डी खोलेंगे, दिमाग पीछे करेंगे, ऊपर से उसको सील करेंगे। हाँ जी चलो हो सकता वा, लेकिन सब तो पहले तो उस्ताद जी इलाज मेडिसिन नहीं नहीं पाए ना, जो कोई अंदरों हार्डवेयर का मसला बन जाए ना, ये भी तो इलाज ही है, ऑपरेशन भी तो एक इलाज का ही ना। उस्ताद जी ग्लव्स लाते ने दो, ठीक है, उन्होंने रूम पा दे ना कि किधर धोंदे ने एक किधर धोंदे ने, बस इन्ना होंगे सिस्टम। होर जो तुम कहो पानी सारा सक कर लेंगे रूम जो होंगे, मेरे दिमाग का पानी कटी जा रहा वा, दिमाग हो गया खुशक। तुसी ते छोटा जिहा ब्लोअर लवा के विचों ते ऐ खिच्ची जावे सैड ते टूटी लवा लो। अच्छा चलो जी भाई, पानी किते उस्ताद जी इत्थों टैंकी यार रखी किसे ने, हां पानी वाली वैक्सीन पा के ना भाप लेनी निहार बेटा, नहीं ओनी चक्कर हैगा ए होर गेम। उस्ताद जी उंगल जिन्ना टोटा फोम दा लेना, ਉਹ ਤੁਸੀਂ ਜਿਹੜੀ ਨੱਕ ਚੋਂ ਪਾਣੀ ਆਉਂਦਾ ਨਾ ਉਹਦੇ ਚ ਪਾ ਲੈਣਾ, ਉਹ ਜਜ਼ਬ ਹੋ ਜਾਏਗਾ ਸ਼ਾਮ ਨੂੰ ਕੱਢ ਕੇ ਉਹਨੂੰ ਨਿਚੋੜ ਲਿਆ ਫੇਰ। ਹਾਂ ਕਿੰਨੇ ਕਿਉਸਿਕ ਤੱਕ ਆ ਜਾਂਦਾ ਹੈ? ਲੱਕੀ ਕਿਉਸਿਕ ਕਿਉਸਿਕ ਹੁੰਦਾ ਕਿੰਨੇ ਗੈਲਨ ਪਾਣੀ? ਔਸ
मेनू पता ना मेनू अगे जिंदगी च कई बारी नजर काम होया नहीं है चक्कर ए बैठे बैठे ना एकदम पूरी इंज मतलब साफ पता लगता है जिवें ना ਨਿਜ਼ਾਮ ਯਾਰ ਇੰਜ ਕਰਦੇ ਇੰਜ ਕਰਦੇ ਇੰਜ ਇੱਥੇ ਤੱਕ ਆ ਜਾਂਦਾ ਯਾਰ ਤੁਸੀਂ ਕੋਈ ਬਾਦੀ ਸ਼ਾਹ ਖਾਧੀ ਪਤਾ ਕੀ ਗੱਲ ਜਿਹੜੇ ਨੱਕ ਦੇ ਵਾਲ ਕੱਟਦੇ ਉੱਪਰ ਤੱਕ ਨਹੀਂ ਕੱਟਣੇ ਚਾਹੀਦੇ ਜਿਹੜੇ ਉੱਪਰਲੇ ਵਾਲ ਹੁੰਦੇ ਨੇ ਫਿਲਟਰਾਈਜ਼ ਸਿਸਟਮ ਹੁੰਦੇ ਆ ਜਿਹੜੀ ਵੀ ਸ਼ਾਇਦ ਤੁਸੀਂ ਸੁਗਣੀ ਉਹ ਫਿਲਟਰ ਹੋ ਕੇ ਅੰਦਰ ਜਾਣੀ ਇਹਨਾਂ ਨੇ ਕੋਈ ਬਾਦੀ ਸ਼ਾਹ ਖਾ ਲਈ पूरी भाफ लैनी मेरे को मशीन पई हुई उस्ताद जी एक दिल चो कढ दई मेरे उस्ताद जी बैठे नहीं नहीं पता तू फैसल तू मेनू दो दिन तू गेड़ा दे रहा उस्ताद जी मैं एक चीज मैं तू अज लिया के मेनू पियाता उस्ताद जी कागज भी निकले इना कुत्ते ना मार करना बिल पतोड़िया टाइप कुछ वाया सी उस्ताद जी मैं तुम कहा पढ़िया मैं आप पढ़िया उस्ताद जी जुते पढ़िया मैं उस्ताद जी मैं राती देखिया सामने ले अंडर पास कागजा नु अग ला के छित्र भी मार रहे मुद्दा मेरे को मंगला जोर लेना नहीं देना तो फिर पिछली बार सही गल जादू टूना प्लस नशे जेड़ा शराब या जेड़ा नशा ए हमेशा मोटे दिमाग ते ज्यादा असर करेगा जेड़े बंदे दा दिमाग पावरफुल ना उदों दी बहुत बरीक और बहुत स्पीडी उदी मतलब दिमाग दी सोच आ ਉਹਦੇ ਤੇ ਜਾਦੂ ਟੂਣ ਉਹ ਲੜਦਾ ਰਹਿੰਦਾ ਫਿਰ ਉਹਦੇ ਨਾਲ ਦਿਮਾਗ ਆ ਦੇਖੇ ਨਾ ਕਈ ਬੰਦੇ ਕਹਿੰਦੇ ਜੀ ਉਹਨੇ ਫਲਾਂ ਜਗ੍ਹਾ ਕਰਾਤਾ ਸਾਡੇ ਕਿਸੇ ਤੇ ਕਰਾਤਾ ਤੇ ਉਹ ਪੁੱਠਾ ਪੈ ਗਿਆ ਜਿਹੜਾ ਪੁੱਠਾ ਪੈ ਗਿਆ ਹੁੰਦਾ ਨਾ ਉਸਤਾਦ ਜੀ ਉਹ ਦਿਮਾਗ ਲੜਦਾ ਉਹਦੇ ਨਾਲ ਜਿਹਨਾਂ ਦਾ ਮੋਟਾ ਦਿਮਾਗ ਉਹਦਾ ਫੌਰਨ ਕਾਬੂ ਆ ਜਾਂਦਾ ਉਹ ਨਹੀਂ ਉਸਤਾਦ ਜੀ ਸਾਡੇ ਰਜ਼ਾਬਾਦ ਚ ਉਸਤਾਦ ਜੀ 15 ਨੰਬਰ ਗਲੀ ਚ ਇੱਕ ਬੰਦਾ ਬਾਹਰ ਬੈਠਾ ਹੁੰਦਾ ਸੀ ਥੜੀ ਤੇ ਉਹਦੀ ਬੁੱਢੀ ਨੇ ਉੱਤੇ ਕਰਤੇ ਸੀ ਤਵੀਜ਼ दरास किथे तक तू जाएगा इह साडा ही आउणा इस तों तूं रज़ाबाद ते गुजारा कर लैंदा ते तूं इन्नी दूर ना जाणा पैंदा उस्ताद जी उह बैठा हुंदा सी बाहर ਤੇ ਕੱਲਾ ਥੜੀ ਤੇ ਬੈਠਾ ਤੇ ਇਹ ਬੈਠਾ ਤੇ ਕਹੀ ਜਾ ਰਿਹਾ ਜਾ ਤੂੰ ਤੇ ਚਲਾ ਜਾ ਹੁਣ ਲੈ ਆਹੋ ਕਸਮ ਵਾਲੀ ਗੱਲ ਆ ਜੈਨ ਤੂੰ ਤੇ ਚਲਾ ਜਾ ਇਹ ਕੁਛ ਨਹੀਂ ਹੋਣਾ ਇਹਨੇ ਕਹਿ ਤਾ ਨਿਕਲ ਜਾ ਮੈਂ ਨਿਕਲ ਜਾਣਾ ਉਹਨੇ ਕਹਿ ਤਾ ਘਰ ਤੇ ਤੂੰ ਦੇਖਣਾ ਕਿ ਕੋਈ ਨਹੀਂ ਪੂਰੀ ਗਲੀ ਚ ਧੁੱਪੇ ਲੋਕੀ ਸੁੱਤੇ ਤੇ ਪੈ ਗਏ ਤੂੰ ਬਾਹਰ ਬੈਠਾ ਲੱਗਾ ਉਹ ਜਾ ਦਿਮਾਗ ਨਾ ਖਾ ਮੇਰਾ ਜਾ ਚੱਲ मैं नहीं जाना इतों मैं जो तो निकलना ही नहीं फिर की कर लेगा तू जबरदस्ती कर लेगा उदी बुढ़ी ने कितने गेम पाई सी कि मेरे अपने माँ प्यो बहुत करदा निजाम वह कितने पै गया पुठा काम वह बुढ़ी तो भी गया उत्तों भी गया उत्तों भी गया बेचारा बार बह के साजी ये छोटा जुलम यकीन करो बार बैठा लगा फिर साढ़े को हों मना ਨੰਗੀ ਪੈਰੀ ਉਸਤਾਦ ਜੀ ਸਾਡੇ ਰਜ਼ਾਬਾਦ ਚ ਉਹ ਯਾਰ ਰਜ਼ਾ ਸਾਡੇ ਰਜ਼ਾਬਾਦ ਚ ਰਜ਼ਾਬਾਦ ਵੈਸੇ ਕਹਿ ਦੋ ਤੁਸੀਂ ਆਪਣੇ ਮਹੱਲੇ ਦੀ ਕੋਈ ਗੱਲ ਸੁਣਾ ਲਓ ਮੈਂ ਤੁਹਾਨੂੰ ਰੋਕਿਆ ਸਾਡੇ ਰਜ਼ਾਬਾਦ ਚ ਮੰਨਾ ਹੁੰਦਾ ਸੀ ਉਸਤਾਦ ਜੀ ਉਹ ਸ਼ਹਾਦਾ ਕਿ ਮੰਨਾ ਕਿ ਪਤਾ ਨੀ ਇੱਦਾਂ ਦਾ ਕੋਈ ਨਾਂ ਸੀ ਗੰਜਾ ਜਿਹਾ ਭਾਰਾ ਜਿਹਾ ਨਾ ਉਹਦੇ ਪੈਰਾਂ ਤੇ ਜੁੱਤੀ ਹੁੰਦੀ ਜੁੱਤੀ ਨਹੀਂ ਸੀ ਹੁੰਦੀ ਤੇ ਉਹ ਤੁਰਿਆ ਫਿਰਦਾ ਉਹ ਵੀ ਇੱਦਾਂ ਹੀ ਗੱਲਾਂ ਕਰਦਾ ਫਿਰਦਾ ਸੀ
तब्दीली वेख रहे हैं क्लैप होनी चाहिए उस्तादी पिछे तस्वीर रफी साहब घर बहर बैठा कला ही लगा यार की गल तेन जा छड़ दे फड़ लू छड़ दे एक बंदा फैसल यार पागल हो गया फैसल का दिमाग लैके जाओ कि कहना लैके नहीं जाओ यार आदे मैं कालते हैं कसम वाली गल हैंड फ्री लख जर्मन अजकल हैंड फ्री तेन आम बंदे लगन गए बंदे बैठे क्यों नहीं उन्हें यह गल क्यों की तेन दूर लगना यार पागल हो गया पहले हैंड फ्री लाई होंगी और हैंड फ्री में दूजी वायरलैस इतने दी तू पता नहीं लगता बुढ़ी जो कुछ अंदर कहती मैं बाहर आके जवाब मैं बाहर आके जवाब बाहर बैठे घर ते गल करने मेरे को नहीं है मेरे को नहीं जाना मैं कितों दिया प्लाट की मैं गल कर रहा अगे हो थोड़ा अगे हो देखो देख लिया आज हूं मैं तुम बाकी दफ्तर जाके दस दा कला चला गया पता नहीं किनू वहा गया प्लाट गेड़े दिंदा वा करियाने दुकान जाके ना जान के ओथे जा खलोता है चीनी दो किलो नहीं नहीं उन्हें नहीं देनी उन्हें पैसे मंगने पैसे मंग इट मार दे पैसे मंग इट मार दे ला इट मार दे वो गला तेन कहता भाई यार रह दे तू इट तू फड़ चीनी जा मेरा पुत मैं छड़ आना एक बंदे ने कहा कितने चलना उ कहना मैं चला वा मैं बच्चे स्कूल लैन चला मैं बच्चे लैन चला गड्डी कटो तो छोटी टायर कट के तुर पिया बिलकुल उसाजी मैं बीमारी तो नहीं खैर कह सकते अल्लाह मेरा जानता है कुछ अरसा पिछे चले जो 15 साल पिछे चले जो तो उसताजी मैं इंजी शूटिंग करता आता हूँ सगा कि मैं डायलाग बोल रहा वा हीरोइन मेरे सामने वे मैं सैड विलन के नाल डायलाग बोलता वा तो खुदा जानता मैं जानता सी तो मैं सारे वेखते होंगे सके यार पागल अम्मी मेरे कहते फैसल तू बोली जाना आंदे जाते दुश्मन दुश्मन भी लगा तो डायलाग भी बोलना तो फिर एक टाइम वो आया कि मैं असल हकीकत भी डायलाग बोले सर फिर जो मैं बोलते फिर मेरे फ्रेम चलता हूँ यार तो मैं बोले पहले भी खलोते लगे होना अंदर आना कहना तू इन मारे मैं तेन कला अगे कन दो सराने अपने मैं फिल्म दे विच काम करन दिया उन्होंने एक्शन किया मैं डत्ता चलाई ढार ढार चलो थले डिग रहे कि जा रहे मेरे बूम बटन डेग तुम की मतलब मैं बुझी वह फिर मैं वेखला भरा उठा तो सोजा प किसी ने पूछा की होया कहना जी रात फैसल की शूटिंग से ना कसम फाइट सीन शूट हो
ਗਿਆਰਾਂ ਬਾਈ ਘਰ ਲੱਥਣ ਡੇ ਸਾਰੇ ਭਰਾਵਾਂ ਸੱਟਾਂ ਲੱਗ ਗਈਆਂ, ਕਹਿੰਦੇ ਕੀ ਹੋਇਆ, ਕਹਿੰਦੇ ਫਿਲਮ ਕਰਨ ਡਿਆ ਫੈਸਲ ਘਰ ਦੇ ਵਿੱਚ। ਤਾਜੀ ਮਾਨ ਸਾਹਿਬ ਨੇ ਕੀਤੀ ਮਜ਼ੇਦਾਰ ਗੱਲ ਕੀਤੀ, ਕਹਿੰਦਾ ਏਦਾਂ ਦੇ ਬੰਦੇ ਚੀਜ਼ੇ ਅੱਗੇ ਗਲੋ ਕੇ ਕਹਿਣ ਦਿੰਦੇ ਲੋ ਫਲਾਣਾ ਮੇਰੇ ਤੇ ਦੋ ਰੁਪਏ। ਲੇਕਿਨ ਗੱਲ ਸੇਬ ਜ਼ਿਆਦਾ ਚੀਜ਼ਾਂ ਦੀ ਹੋ ਰਹੀ ਫਰੀਦ ਸਾਹਿਬ ਦੀ, ਉਹ ਸੇਬ ਜ਼ਿਆਦਾ ਨਹੀਂ ਹੁੰਦਾ, ਸੇਬ ਜ਼ਿਆਦਾ ਹੀ ਹੁੰਦਾ ਆ ਸੇਬ ਜ਼ਿਆਦਾ। ਮਾਨ ਸਾਹਿਬ ਕਹਿੰਦੇ ਇੱਕ ਬੰਦਾ ਪਤਾ ਨਹੀਂ ਕੌਣ ਸੀ ਉਹਨੂੰ ਕਹਿੰਦੇ, ਇਹਦਰ ਦਾ ਬੰਦਾ ਨਾ ਆਪਣੀ ਸਗੀ ਭੈਣ ਨੂੰ ਕਹਿ ਰਿਹਾ ਹੁੰਦਾ, ਬਾਜੀ ਤੂੰ ਚਾਹਵੇਂ ਨਾ ਤੇ ਐਰਕੀ ਮੈਂ ਮਰੀ ਦੀ ਬਰਫ਼ ਦੇਖ ਸਕਦਾ। ਲੈ ਬਾਜੀ ਤੂੰ ਚਾਹਵੇਂ ਨਾ ਤੇ ਮੈਂ ਐਰਕੀ ਮਰੀ ਦੀ ਬਰਫ਼ ਵੀ ਦੇਖ ਸਕਦਾ। ਪਾਗਲ ਹੋ ਜਾਂਦੇ। ਮੈਂ ਇੱਕ ਤਹਿਕੀਕ ਪੜ੍ਹੀ ਹੈ ਕਿ ਬੰਦਾ ਇੱਕ ਪਾਗਲ ਹੋਇਆ, ਆਪਣੇ ਕੁੱਤੇ ਨਾਲ ਇੰਨਾ ਪਿਆਰ ਕਰਦਾ ਸੀ, ਉਹ ਇੰਨਾ ਪਿਆਰ ਕਰਦਾ ਪਾਗਲ ਹੋ ਗਿਆ। ਉਹਨੇ ਕੁੱਤੇ ਦਾ ਬਕਾਇਦਾ ਤਬੂਤ ਬਣਾ ਕੇ ਤੇ ਪੂਰੀ ਪਬਲਿਕ ਬੁਲਾ ਕੇ ਉਹਦਾ ਜਨਾਜ਼ਾ ਟੈਬ ਲੈ ਕੇ ਗਿਆ। ਹਾਂ ਬੜੀ ਬੜੀ ਮੁਹੱਬਤ ਸਾਜੀ, ਇਹ ਕੈਸੀ ਗੱਲ ਹੈ। ਉਹਦੀ ਮੁਹੱਬਤ ਵਿੱਚ ਫਿਰ ਉਹ ਕਿੰਨੇ ਸਾਲ ਉਹ ਜੰਗਲ ਚ ਬੈਠਾ ਰਿਹਾ, ਕਹਿੰਦਾ ਮੇਰਾ ਕੁੱਤਾ ਪਾਲ ਉਹਦਾ ਨਾਂ ਸੀ ਕੁੱਤੇ ਦਾ। ਉਹ ਯਾਰ ਤੁਹਾਡੀ ਅਟੈਚਮੈਂਟ ਹੋ ਜਾਂਦੀ ਕਿਸੇ ਵੀ ਚੀਜ਼ ਨਾਲ ਹੋ ਜਾਂਦੀ ਹੈ, ਅਟੈਚਮੈਂਟ ਤੋਂ ਬਰਾਦ ਹੈ ਤੁਹਾਡੀ ਕਿਸੇ ਚੀਜ਼ ਨਾਲ। ਤੂੰ ਉਹ ਦੇਖ ਰੋਂਦਾ ਉਹਦੇ ਕਾਸਟਵੇ ਮੂਵੀ ਚ, ਜਦੋਂ ਐਂਡ ਤੇ ਉਹਦਾ ਉਹ ਫੁੱਟਬਾਲ ਡਿੱਗਦਾ ਵਾ ਸਮੁੰਦਰ ਚ, ਉਹ ਪਾਗਲ ਨੇ ਜਿਹਨੇ ਗੋਰੇ ਨੇ ਏਡਾ ਵੱਡਾ ਸੀਨ ਸ਼ੂਟ ਕਰਤਾ ਉਹਦਾ, ਚੀਕਾਂ ਚਾਂਗਰਾਂ ਸੁਣੀ ਉਹਦੀਆਂ ਕਿ ਉਹ ਇੰਨੇ ਸਾਲ ਉਹਦੇ ਨਾਲ ਰਿਹਾ, ਉਹਦੇ ਨਾਲ ਗੱਲਾਂ ਕਰਦਾ ਰਿਹਾ, ਆਪੇ ਹੀ ਉਹਨੂੰ ਸਵਾਲ ਕਰਦਾ ਸੀ, ਆਪੇ ਉਹਦਾ ਜਵਾਬ ਵੀ ਲੈਂਦਾ ਸੀ, ਆਪੇ ਉਹਨੂੰ ਕਹਿੰਦਾ ਸੀ, ਲੜਦਾ ਵੀ ਸੀ, ਰੁੱਸਦਾ ਵੀ ਸੀ, ਉਹ ਤੇ ਉਹ ਫੁੱਟਬਾਲ ਆ ਤੇ ਐਂਡ ਤੇ ਉਹਨੂੰ ਉਹਨੂੰ ਹੀ ਕਹਿ ਰਿਹਾ ਕਿ ਮੈਂ ਆਪਾਂ ਕਿਸ਼ਤੀ ਬਣਾ ਰਹੇ ਹਾਂ ਹੁਣ ਤੂੰ ਇੱਥੇ ਬਹਿਣਾ, ਫਿਰ ਉਹਨੂੰ ਅੱਗੇ ਰੱਖ ਲੈਂਦਾ, ਫਿਰ ਉਹ ਡਿੱਗਦਾ ਪਾਣੀ ਦੇ ਵਿੱਚ ਤੇ ਛੱਡ ਦਿੰਦਾ ਕਿਸ਼ਤੀ ਕੁਸ਼ਤੀ ਤੇ ਕੀ ਉਹਦੇ ਮਗਰ ਚੁੜ ਕੇ ਤੇ ਤਾੜਾਂ ਮਾਰਦਾ ਜਿਵੇਂ ਉਹਦਾ ਪੁੱਤਰ ਡਿੱਗ ਪਿਆ ਸਕਾ। ਸਾਜੀ ਦਿਸ ਇਜ਼ ਅਟੈਚਮੈਂਟ। ਲੇਕਿਨ ਸਾਜੀ ਮੂਵੀ ਨਹੀਂ ਹਿੱਟ ਨਹੀਂ ਹੋਈ ਜਿਹੜੇ ਜ਼ਿਆਦਾ ਪੜ੍ਹ ਜਾਣ ਉਹ ਵੀ ਬੁੜ ਬੁੜ ਲੱਗੇ। ਆਹੋ ਮੈਂ ਸੁਣਿਆ ਯਾਰ, ਮੈਂ ਉਸਤਾਦ ਜੀ ਮੇਰਾ ਜਿੰਨਾ ਮੇਰਾ ਇਲਮ ਜਿਹੜਾ ਮੈਂ ਤੈਨੂੰ ਦੱਸਦਾ ਉਹਦੀ ਵਜ੍ਹਾ ਕੀ ਹੁੰਦੀ ਹੈ ਉਸਤਾਦ ਜੀ, ਉਹਦੀ ਵਜ੍ਹਾ ਹੁੰਦੀ ਹੈ ਜ਼ਿਆਦਾ ਪੜ੍ਹਨ ਦੀ ਵਜ੍ਹਾ ਹੁੰਦੀ ਹੈ ਕਿ ਆਪਣੀ ਸਿਹਤ ਦਾ ਖਿਆਲ ਨਹੀਂ ਕੀਤਾ, ਕਿਤਾਬਾਂ ਚ ਪੜ੍ਹੀ ਗਏ ਐਨਕ ਲੱਗ ਗਈ, ਐਨਕ ਦੇ ਸ਼ੀਸ਼ੇ ਵੱਧ ਗਏ, ਖੁਰਾਕ ਉਨੀ ਇੰਨੀ ਮਾੜੇ ਘਰ ਦਾ ਬੱਚਾ ਪੜ੍ਹ ਰਿਹਾ ਜ਼ਿਆਦਾ ਇੱਕ ਮਿਸਾਲ, ਉਹਨੂੰ ਉਹਦੀ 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 ਹੈਲਥ ਜਿਹੜੀ ਉਹ ਨਹੀਂ ਉਹਦੀ ਮੇਨਟੇਨ ਨਹੀਂ ਹੋਈ, ਉਹ ਤੇ ਤੂੰ ਕਿਸੇ ਵੀ ਚੀਜ਼ 'ਚ ਅਗਰ ਉਹ ਬਹੁਤ ਜ਼ਿਆਦਾ ਪੜਾਕੂ ਆ, ਪੜ੍ਹਦਾ ਉਹ ਅਬ ਨਾਰਮਲ ਜਿਹਾ ਹੋ ਗਿਆ। ਉਹਦੀ ਵਜ੍ਹਾ ਕਿ ਉਹਨੇ ਇੰਨੀ ਮਿਹਨਤ ਕੀਤੀ, ਦਿਮਾਗ ਤੋਂ ਇੰਨਾ ਕੰਮ ਲਿਆ, 2500 ਕਿਤਾਬ ਪੜ੍ਹ ਛੱਡੀ, ਯਾਦ ਕਰ ਛੱਡਿਆ, ਲੇਕਿਨ ਉਹਨੂੰ ਖੁਰਾਕ ਉਹ ਨਹੀਂ ਮਿਲੀ ਵਿਚਾਰੀ, ਉਹਦੇ ਦਿਮਾਗ ਨੂੰ ਗਿਰੀਆਂ ਬਦਾਮ ਯੇ ਵੋ ਦੇਸੀ ਘਿਓ ਜਾਂ ਖਾਣਾ ਇਹਨੂੰ ਨਹੀਂ ਮਿਲਿਆ, ਪੋਸ਼ਨ ਨਹੀਂ ਮਿਲਿਆ ਉਹ ਵਿਚਾਰੇ। ਇਹਨੂੰ ਕਹਿੰਦੇ ਨੇ ਬਹੁਤਾ ਪੜ੍ਹ ਪੜ੍ਹ ਕੇ ਨਹੀਂ ਹੁੰਦਾ, ਸਿਰਫ ਇਹਨੇ ਤੇ ਜਨਾਬ ਆਮ ਡਰਾਈ ਫਰੂਟ ਵਾਲਾ ਨੀ ਘੰਟਾ ਘਰ ਉਹਦਾ 29,000 ਰੁਪਇਆ ਹੋ ਗਿਆ, ਹਲੇ ਕੱਚੀ ਚੀ ਦਾਖਲ ਹੋਇਆ, ਦੋਧੀ ਇਹਦੇ ਮੂੰਹ ਨੂੰ ਕਹਿਣ ਲਾ ਕੇ ਦੁੱਧ ਸਿਰਫ ਹਾਲੇ ਅਲੀਫ ਯਾਦ ਕੀਤਾ, ਅਗਰ ਅਲੀਫ ਤੇ ਭਾਜੀ 6 ਲੀਟਰ ਦੁੱਧ ਪੀ ਗਿਆ ਤੇਰੇ ਬੰਦੇ, ਕਹਿੰਦਾ ਮੈਂ ਪੜ੍ਹ ਨਹੀਂ ਰਿਹਾ, ਘਰਦਿਆਂ ਨੂੰ ਵਕਤ ਪਾਇਆ ਕਿ ਮੈਂ ਪੜ੍ਹ ਰਿਹਾ, ਮੈਨੂੰ ਖੁਰਾਕ ਦੀ ਜ਼ਰੂਰਤ ਆ। ਪਹਿਲੇ ਦਿਨ ਸਕੂਲ ਗਿਆ ਤੇ ਏਡਾ ਪਨੀਰੀ ਦਾ ਡੱਬਾ ਨਾਲ ਲੈ ਗਏ, ਤੇ ਇਮਤਿਹਾਨਾਂ ਦੇ ਵਿੱਚ ਉਹਨਾਂ ਨੇ ਕਿ ABC ਸੁਣਾ ਦੇ ਵਿੱਚੋਂ ਭੁੱਲ ਗਿਆ ਤੇ ਘਰ ਆ ਕੇ ਘਰਦਿਆਂ ਨੂੰ ਬੋਲਣ ਲੱਗ ਪਿਆ, ਕਹਿੰਦਾ ਵੇਖਿਆ ਤੁਸੀਂ ਮੇਰੇ ਦੁੱਧ ਦਾ ਨਾਗਾ ਕੀਤਾ। ਚੱਲਣ ਡਿਆ ਵਾ ਯਾਰ, ਤੈਨੂੰ ਕੀ ਤਕਲੀਫ ਆ, ਤੂੰ ਕਰੀ ਜਾ ਆਪਣਾ ਕੰਮ, ਮੈਂ ਨੀ ਬੈਠਾ, ਉਹ ਨੀ ਬੈਠਾ, ਤੂੰ ਮਾਮਾ ਲੱਗਦਾ ਡਾਇਰੈਕਟਰ ਹੋ, ਤੂੰ ਚੁੱਪ ਕੀਤਾ ਰਹਿ ਯਾਰ, ਤੂੰ ਚੁੱਪ ਕੀਤਾ ਰਹਿ, ਤੂੰ ਆਪਣਾ ਕੰਮ ਕਰ, ਤੂੰ ਛੱਡ ਦੇ ਯਾਰ ਇਸ ਗੱਲ ਨੂੰ, ਤੂੰ ਕਿਉਂ ਵਿੱਚ ਤੀਜੇ ਮਹੀਨੇ ਹਰ ਗੱਲ ਦੇ ਵਿੱਚ, ਉਹਨੇ ਬੰਦ ਕਰਨਾ ਸਾਨੂੰ ਦੱਸ ਕੇ ਕਰੂਗਾ, ਉਹ ਪਾਗਲ ਵੀ ਬੈਠਾ ਰਵੇ ਯਾਰ, ਉਹਦਾ ਦਿਮਾਗ ਖਰਾਬ ਆ ਵੀ ਉਧਰੋਂ ਬੰਦ ਕਰ ਦੇਵੇ ਤੇ ਸਾਨੂੰ ਵੇਖੀ ਜਾਵੇ ਅਸੀਂ ਐਕਟ ਕਰੀ ਜਾ ਰਹੇ ਤੇ ਸਾਨੂੰ ਦੱਸੇ ਨਾ, ਪਾਗਲ ਆ ਸਹੀ। 2-3 ਦਿਨ ਹੋ ਗਏ ਮੈਨੂੰ ਪਤਾ ਨੀ ਕੀ ਹੋਣ ਡਿਆ, ਵੀ ਵੇਚਣਾ ਲਾਤੜਾ ਆਣ ਡਿਆ, ਮਾਦਰਤ ਨਾਲ ਲਾਤੜਾ ਆਉਂਦੇ ਆ, ਬਰਦਾਸ਼ਤ ਕਰ ਲਿਆ ਕਰੋ।
तख्ती लिखन दे नाल छुआ रहे आला दुध वड्डा गिलास भर के लग गया इहदे भी दिमाग नूं ताजी बहुत इहनूं ताकत बहुत इह इहने सिर्फ याद कीता जिहड़ा नी इक सिलेबस हुंदा कहानी एक बड़ा बड़ा नजम टैप नजम टैप साजी ने नजम याद कीती है ते मास्टर ने कहा सुना कल तुम्हें नजम दी थी सुना ते साजी कहना जी एक मिनट मैं सुना वा ते साजी बस्ते जो पहले इन्ने बड़े छुआरे बाहर कट के रख रहे हैं उधरों वड्डी दुध की बोतल रख रहे हैं उस तो बाद जी गिरी खोपरा रख रहा खजूर कट रहा जतून का तेल कट रहा दिमाग खराब हो मास्टर ने कहा नौ तो बाद की होंदा ते डेढ़ दर्जन अलसी दी खा के ना ते फिर भी कंफ्यूज कह रहा है मास्टर साहब मेरा ख्याल है दस हों लेकिन अगर नहीं तो मैं कल याद करे कि तो और भी कन्फर्म कर क्लास पास करके दूसरी चो अपना कड़ाई भी अंदर वाड़े पट्ठी कहना इतने लगना कड़ाई टू मास्टर ने कल पढ़ाया थे दुध जिले पीना प्याला रखा उधरों पैप भी लाया ताकि हले पहला टेंस याद किया वा तो जाके क्रिकेट वाले कह रहे मतलब कमेंट्री का मौका दो यार एक पीरियड मुकया वा फिनाल ही वड्डा भरा आ के लम्मा भाग तलियां च सला अच्छा फेल हो गया उन्होंने कहा तेन इन बदाम खुआ थोड़े जी लफ्ज पढ़े उधरों पेपर आ गए लत लत रख के इम्तिहान आले दे अगे बैठा आ सुना इहदा आपा भी बहुत फिक्र कर रहा सी ਐਵੇਂ ਹਲਕੇ ਜਿਹੇ ਪਾਸੇ ਦਾ ਲਫ਼ਜ਼ ਪੜ੍ਹੇ ਤੇ ਇਹਦਾ ਪਿਓ ਮਾਸਟਰ ਨੂੰ ਕਹਿੰਦਾ ਮੁੰਡਾ ਮੇਰਾ ਖਿੱਚਿਆ ਗਿਆ ਇਹਦੇ ਦਿਲ ਚ ਸੀ ਵੀ ਮੇਰੀ ਨਾ ਬਹੁਤ ਜ਼ਿਆਦਾ ਖਿਦਮਤ ਕਰੋ ਮੈਂ ਪੜ੍ਹ ਰਿਹਾ ਸਹੀ ਬਹੁਤ ਅੱਛੀ ਉਸਤਾਦ ਅੱਛਾ ਰਜ਼ਾਬਾਦ 16 ਨੰਬਰ ਗਲੀ ਚ ਕੀ ਸੀਗਾ ਜੀ ਇੱਥੇ ਹੁਣ ਤੁਸੀਂ ਧਿਆਨ ਪਵਾ ਰਹੇ ਹੋ ਰਜ਼ਾਬਾਦ ਚ ਬੜੇ ਬੜੇ ਆਰਟਿਸਟ ਪੈਦਾ ਹੋਏ ਨੇ ਜਾਣ ਦਿਓ ਸਾਨੂੰ ਅੱਲਾ ਰਹਿਮ ਕਰੇ ਸਿਰਫ ਕੋਈ ਟਰੱਕ ਖਿੱਚਣ ਵਾਲਾ ਜਾਂ ਕੋਈ ਦੰਦਾਂ ਨਾਲ ਗੋਤਾ ਖਿੱਚਣ ਵਾਲਾ बर्फी दी टुकड़ियां हुंदियां इंज इंज तेरा घर अल्लाह माफी शहर तो दिल जी है जी जी जो मर्जी दिल जो उ जो एमरजेंसी वार्ड च पे होंगे दिल माफी छत तो छिपकली डिगे ना तो दौड़ी है ਤੁਹਾਡੇ ਘਰ ਚੋਂ ਛੱਤ ਤੋਂ ਛਿਪਕਲੀ ਡਿੱਗ ਕੇ ਸ਼ੁਕਰ ਅਦਾ ਕਰਦੀ ਯਾਰਾ ਜੀ ਮੇਰੀ ਜਾਨ ਛੁੱਟੀ ਹੈ ਜੀ ਛੱਤ ਤੋਂ ਇਹਨਾਂ ਨੂੰ ਮੈਂ ਕਿਤੇ ਪੈਰ ਥੱਲੇ ਆ ਜਾਵਾਂ ਉਹ ਨਹੀਂ ਆ ਰਿਹਾ ਗੱਲ ਕਰਨ ਦਿਆ ਤੈਨੂੰ ਪਤਾ ਨੀ ਰਜ਼ਾਬਾਦ ਦਾ ਉੱਥੇ ਮਿਊਜ਼ੀਅਮ ਹੈਗਾ ਜੀ ਹੈਗਾ ਹੈਗਾ ਉੱਥੇ ਮਿਊਜ਼ੀਅਮ ਹੀ ਉੱਥੇ ਮਿਊਜ਼ੀਸ਼ੀਅਨਸ ਵੀ ਫਰੌਨ ਦੀ ਲਾਸ਼ ਵੀ ਉੱਥੇ ਹੀ ਪਈ ਹੁਣ ਬਕਵਾਸ ਕੀਤੀ ਕਾਮੇਡੀ ਫਰੌਨ ਦੀ ਲਾਸ਼ ਉੱਥੇ ਜਿੱਥੇ ਫਰੌਨ ਦੀ ਲਾਸ਼ ਪਈ ਹੋਵੇ ਉਹ ਬਹੁਤ ਵੱਡਾ ਹੁੰਦਾ ਕੰਮ ਨਹੀਂ ਤਾਂ ਰਜ਼ਾਬਾਦ ਬਹੁਤ ਵੱਡਾ ਨਹੀਂ ਰਜ਼ਾਬਾਦ ਮੈਂ ਰਜ਼ਾਬਾਦ ਚ ਜਿਹੜੀ ਚੀਜ਼ ਦੇਖਣੀ ਰਜ਼ਾਬਾਦ ਦਾ ਕਹਿਣਾ ਮੈਂ ਹੁਣ ਸਾਰੀ ਜ਼ਿੰਦਗੀ ਰਜ਼ਾਬਾਦ ਰਿਹਾ ਰਜ਼ਾਬਾਦ ਚ ਇੱਕ ਬੰਦੇ ਨੂੰ ਮੈਂ ਦੇਖਿਆ ਕੁਛ ਕਰਦੇ ਤੇ ਮੈਂ ਇੱਥੇ ਬੈਠਾ ਕਹਾਂ ਨਹੀਂ ਜੀ ਮੈਂ ਮਾਨ ਵਾਲੇ ਦੇਖਿਆ ਬੰਦੇ ਨੂੰ ਪਰ ਤੂੰ ਆਪਣੇ ਮੁੱਲੇ ਦੀ ਗੱਲ ਸੁਣਾ ਦੇ
पागल हो गया मैं कदो क्या पागल हो गया मैं तुम क्या ज्यादा पढ़ पढ़ के बोलता रहा हाँ जेन खराब हो गया क्या नहीं तू चलो हाँ तू मेन खवाया की मेरा कजन है मेरा कजन है बहुत ज्यादा पढ़िया बैठी बोलता ही रहा हाँ जी हूं मेरे को जो इलम है जो नॉलेज है मैं घट बोलता वा लेकिन हूं मैं इस चीज ना वा कि कई लोग कहने ना कि यार कम बोलो खामोश रहो कम बोलो मैं कहना ज्यादा बोलो ओ बेटा तीन दूनी छे तो बाद तेरे इलम का फुल स्टाफ लग जाता नहीं सर जी भरावा जिथे तू रह रहे हो उर्दू लगनी है कुछ को इलाके पता नहीं रंगीन इलाका वो ए कारण रात दिन चढ़ जाता यार नहीं नहीं इना गला माफी दे अनपढ़ इलाका वा एक बंदा रात नूं लुक के आके ना ते बुआ हड़का के ते फैसल बाहर आया ते उन्हें इधर उधर देखिया उन्हें कहा फैसल तेनूं पता वा तू मैनूं उर्दू च आप कहिंदे ते दौड़ गया एदां ते उर्दू आउंदा ही इक इक लफ्ज़ आज इहदे इलाके च पूरी इंग्लिश लिखी जा सकदी है अगर तुसीं तुम लिखना टी पा के इक मीम पाउणा पैणा यार ए महल एक बंदा आया उन्होंने सिर्फ यू कहना आया इंग्लिश का इन्होंने कुर्सी तेन मेहर पाया आले दुले सारा मुलायम बैठा भाई भाई कह के दिखा मेरे मुंडे कहा यू क्यों भाई बारह आए एक लफत आया उन्होंने यू कहना सर जी इन्होंने जो स्कूल ने ना उतां दे हेड मास्टर नूं नत्ती तिकर गिनती आ नत्ती तिकर सोच बंदा माफी दे सही गल रजाबाद जिहड़ा बोरियां लांदा उहनूं टाप दिन कहिंदे अच्छा पढ़े लिखे की गल हो रही ना लॉजिक ते ला ना आपस कोई लल्लणा ही नहीं जिहड़ा जिहड़ा रोलर नूं आइनस्टाइन कहिंदे आ कंटेंट ते देख लैणा की चल रिहा सही मैनूं गल पढ़े लिखे दा हो रही है हां ते तूं उतार दिंदा विच कित्थे काम आ गया ते पढ़े लिखे दा इहदे महल्ले च इक बंदे नूं एक्सक्यूज मी कहना आया उथे लान हो गया कि जिन्या जायदाद हर घर इस भाई का हिस्सा एक बंद ने यस कहा कहते तू प्रोफेसर लेकिन सर जी इलम अच्छी चीज आ कई बंद मैं एक वेख्या पाकिस्तान का एक आई टी इनफॉर्मेशन टेक्नोलॉजी का इंजीनियर होया वह पागल हो गया सी एक्सप्रेशन होर ने लफज होने अम्मी कहते पुत पानी पिया शट अप अम्मी जी हां बुनका मेरी लत्तां घुट दे मैं जी शट अप अप्पू जी प्रेस कर रहे मेन इंग्लिश आंदी बाहर देख के लाया फैसल पावे शट अप वाले बंद मेरी लड़ाई होगी मैं आई लव यू रजाबाद नहीं रजाबाद बहुत अच्छा इलाका साहिब पर किनी में देखिया वा खूबसूरत इलाका यार फैसल भाई उन्हां दा इलाका भी माड़ा नहीं है तुसी रात दे टाइम कदी जावो तुहानूं उत्थे दीआं रंगीनियां पता चलण इंज तुसी वड़ना नुक्कर ते खुसियां दी दुकान मठियाई दीआं दुकानां इंज सोटियां चला के गेंदे दे मोतिये दे फुल लोकी वेचदे तुसी केड़ियां गल्लां करदे तेरे वर्गे भी उत्थे हुंदे आ पर मोढ़े मोढ़े ते कोई शहर रख के हैं इन्हां दा इलाका सदा जी इन्ना नीवा है ना ਲੋਕੀ ਕਹਿੰਦੇ ਨਾ ਨਵੀਂ ਨੌਵੀਂ ਗਲੀ ਚ ਬਣੇਗਾ ਖੱਬੇ ਹੱਥ ਹੋਏਗਾ ਦਸਵੀਂ ਚ ਇੰਜ ਇਹਨਾਂ ਤੇ ਜਾ ਕੇ ਕਹਿੰਦੇ ਨੌਵੀਂ ਗਲੀ ਚ ਇੰਜ ਹੋਏਗਾ ਨਾ ਅੱਗੋਂ ਤੋਂ ਥੱਲੇ ਡਿੱਗ ਪੈਣਾ ਨੀ ਕਹਿੰਦੇ ਲੋਕੀ ਇਹਨਾਂ ਦੇ ਇਲਾਕੇ ਨੂੰ ਕਹਿੰਦੇ ਆ ਪੰਜ ਸਿੱਧਾ ਚੱਲ ਜਾ ਅੱਗੋਂ ਨੌ ਫੁੱਟ ਥੱਲੇ ਹੋਏਗਾ ਤੇ ਸਾਹਮਣੇ ਪੈ ਸਕਦਾ ਆਪਣੇ ਤੇ ਕਹਿੰਦੇ ਲੋਕੀ ਬੱਚੇ ਤੂੰ ਪੈਦਲ ਹੀ ਆ ਗਿਆ ਇਹ ਕਹਿੰਦੇ ਰੇੜ ਕੇ ਆ ਗਿਆ तिलकनाबाद नहीं पहले सी फिसलनपुर है फिसलनपुर ओनू कीजीपुरा भी कहते रहे यार इंग्लिश दी क्लैन सिख ली हर एक नूं ओही बोली जा रहा महल्ले च ਜਿਹੜਾ ਮਿਲਦਾ ਉਹਨੂੰ ਕਹਿੰਦਾ ਆਈ ਐਮ ਯੋਰ ਬ੍ਰਦਰ ਇਨ ਲਾ ਕਿ ਮੈਂ ਤਾਬੇਦਾਰ ਹਾਂ ਤੇ ਉਸਤਾਦ ਜੀ ਵੱਡੇ
ਨਹੀਂ ਨਹੀਂ ਇੱਥੇ ਕਿਹੜੀ ਗੱਲ ਆ ਹੁਣ ਉਹ ਕਿੱਧਰ ਗਿਆ ਰਾਜਾਬਾਦ ਰਾਜ਼ਾਬਾਦ ਇੱਕ ਇਲਾਕਾ ਵਾ ਦੇਖੋ ਮੈਂ ਤੁਹਾਨੂੰ ਦੱਸਦਾ ਬਹੁਤ ਸਾਰੇ ਫੈਸਲਾਬਾਦ ਚ ਪਹਿਲੀ ਤਾਂ ਗੱਲ ਆ ਪੂਰਾ ਫੈਸਲਾਬਾਦ ਹੀ ਇੱਕ ਨਵਾਂ ਸ਼ਹਿਰ ਆਬਾਦ ਹੋਇਆ ਪੁਰਾਣਾ ਨਹੀਂ ਹੈਗਾ ਜਿਵੇਂ ਮੁਲਤਾਨ ਆ ਅੰਦਰੂਨ ਲਾਹੌਰ ਆ ਇਸ ਤਰ੍ਹਾਂ ਫੈਸਲਾਬਾਦ ਦੁਬਾਰਾ ਬਣਿਆ ਫੈਸਲਾਬਾਦ ਦੇ ਇਸ ਤੋਂ ਹਰ ਗਲੀ ਮੁਹੱਲਾ ਸੜਕ ਜਿਹੜੀ ਇੱਕ ਤਰਤੀਬ ਦੇ ਨਾਲ ਆ ਕਿਉਂਕਿ ਪਹਿਲੇ ਨਕਸ਼ਾ ਬਣਿਆ ਬਾਅਦ ਚ ਸ਼ਹਿਰ ਬਣਿਆ ਬਿਲਕੁਲ ਇਸ ਤਰ੍ਹਾਂ ਠੀਕ ਆ ਜੀ ਇਹਦੇ ਮੁਹੱਲੇ ਵੀ ਏਦਾਂ ਹੀ ਨੇ ਕਿ ਤੁਸੀਂ ਹੁਣ ਰਾਜ਼ਾਬਾਦ ਚਲੇ ਜਾਂਦਾ ਤਿੰਨ ਬਾਜ਼ਾਰ ਨੇ ਇੱਕ ਬਾਜ਼ਾਰ ਦੋ ਬਾਜ਼ਾਰ ਤਿੰਨ ਬਾਜ਼ਾਰ ਇਸ ਤਰ੍ਹਾਂ ਗਲੀਆਂ ਨੇ ਯਾਨੀ ਪੂਰਾ ਇੰਝ ਡੱਬੀ ਟੈਪ ਬਣਿਆ ਪਤਾ ਔਖਾ ਵੀ ਕੋਈ ਨੀ ਰਾਜ਼ਾਬਾਦ 19 ਨੰਬਰ ਗਲੀ 2 ਨੰਬਰ ਬਾਜ਼ਾਰ ਆ ਜਾਵੇ ਰਾਜ਼ਾਬਾਦ 3 ਨੰਬਰ ਬਾਜ਼ਾਰ 4 ਨੰਬਰ ਗਲੀ ਚ ਆ ਜਾਵੇ ਯਾਨੀ ਇਹ ਨੀ ਹੈਗਾ ਵੀ ਉੱਥੇ ਇੱਥੇ ਯਾਨੀ ਇਹ ਚ ਉਹ ਬੜੀਆਂ ਨੇ ਲੁੱਡੋ ਟੈਪ ਨਿਜ਼ਾਮ ਹੋਇਆ ਉਹ ਜਿਹੜਾ ਚੌਰਸ ਚੌਰਸ ਟੈਪ ਲੋਕ ਅਕਸਰ ਜਾ ਕਹਿੰਦੇ ਸੀ ਬਾਜ਼ਾਰ ਚੱਲੇ ਬਾਜ਼ਾਰ ਚੱਲੇ ਜਦੋਂ ਜਾਣਾ ਤੁਸੀਂ ਤੇਰੇ ਮੁਹੱਲੇ ਚੋਂ ਨਿਕਲਣ ਲੱਗਾ ਕਹਿਣ ਲੱਗੇ ਸੀ ਯਾਰ ਅਸੀਂ ਬਾਜ਼ਾਰ ਛੱਡਣ ਲੱਗੇ ਜਿਹੜੇ ਸਾਜੀ ਗੁਲਾਮਾਬਾਦ ਆ ਗੁਲਾਮਾਬਾਦ ਗੁਲਾਮ ਮੁਹੰਮਦ ਅਬਾ ਹਾਂਜੀ ਇਹ ਦੱਸਿਆ ਜਾਂਦਾ ਨਾ ਏਸ਼ੀਆ ਦੀ ਸਭ ਤੋਂ ਵੱਡੀ ਗੁਲਾਮ ਹਾਂਜੀ ਇਹ ਵੀ ਇਸ ਤਰ੍ਹਾਂ ਹੀ ਆ ਜਿਹੜੇ ਉੱਥੇ ਰਹਿੰਦੇ ਨੇ ਉਹਨਾਂ ਨੂੰ ਪਤਾ ਹੈ ਕਿ ਬਾਜ਼ਾਰ ਨੇ ਦੇ ਫਲਾਣਾ ਬਾਜ਼ਾਰ ਸਦਰ ਬਾਜ਼ਾਰ ਆ ਬਾਜ਼ਾਰ ਬਾਜ਼ਾਰ ਅੱਗੇ ਮੁਹੱਲੇ ਅੱਗੇ ਆ ਰੋਡ ਅੱਗੇ ਸਾਰਾ ਏਦਾਂ ਹੀ ਵਾਹਦ ਇਹਨਾਂ ਇਲਾਵਾ ਕਿਉਂਕਿ ਉਹ ਇਲਾਕਾ ਨਹੀਂ ਹੈਗਾ ਉਹ ਰੇਲਵੇ ਦੀ ਜਗ੍ਹਾ ਹੁਣ ਉਹ ਰੇਲਵੇ ਦੀ ਜਗ੍ਹਾ ਉਹਨਾਂ ਨੇ ਰਹਿਣ ਵਾਸਤੇ ਤਾਂ ਨਹੀਂ ਬਣਾਈ ਰਹਿਣ ਵਾਸਤੇ ਇਹਨਾਂ ਨੇ ਆਪ ਕੀਤੀ ਸਮਝ ਆ ਰਹੀ ਗੱਲ ਜੀ ਸਹੀ ਗੱਲ ਉਹ ਰੇਲਵੇ ਦੀ ਤੇ ਇਹਨਾਂ ਦੀ ਫਿਰ ਨਾ ਹੋਈ ਨਹੀਂ ਨਹੀਂ ਅੱਲਾ ਵਾਸਤੇ ਦਿੱਤੀ ਉਹਨਾਂ ਨੇ ਭੱਟੋ ਸਾਹਿਬ ਨੇ ਦੇ ਦਿੱਤੀ ਬੈਠੇ ਨੇ ਉੱਥੇ ਉੱਥੇ ਮੱਲ ਮਾਰ ਕੇ ਜਦੋਂ ਅਗਲਿਆਂ ਦਾ ਦਿਲ ਕਰਦਾ ਅਗਲੇ ਆ ਕੇ ਜਿਵੇਂ ਕਸਾਈ ਨੀ ਇੱਥੇ ਪਾ ਕੇ ਤੇ ਗੋਸ਼ਤ ਸਾਫ਼ ਕਰ ਦਿੰਦੇ ਜਦੋਂ ਹੁੰਦੇ ਨੇ ਕੋਈ ਵੀ ਚੌਰੀ ਸਾਹਿਬ ਨਸੀਮ ਸਾਧਕ ਟੈਪ ਸਾਹਿਬ ਉਹ ਹੁੰਦੇ ਨੇ ਉਹਨਾਂ ਦਾ ਮਕਾਨ ਇੱਥੇ ਦਿੰਦੇ ਨੇ ਸੈਡਾਂ ਇੰਝ ਲਾਉਂਦੇ ਨੇ ਲਾ ਕੇ ਕਹਿੰਦੇ ਆ ਲਫੜ ਬਾਕੀ ਚਲੋ ਜੀ ਜਦੋਂ ਜਗ੍ਹਾ ਲਈ ਸੀ 15 ਮੱਲੇ ਸੀ ਹੁਣ 2.5 ਮੱਲੇ ਰਹਿ ਗਈ ਹੈ ਥੋੜੇ ਬਹੁਤ ਨਜ਼ਰ ਆ ਰਹੇ ਕਿ ਨਹੀਂ ਬਸ ਠੀਕ ਆ ਫਿਰ ਅੱਛੇ ਮੇਰੀ ਤਾਂ ਲਾਟ ਵੱਜਣ ਦੀ ਹੋਣੀ ਸਰ ਉਹ ਤੇਰਾ ਤੇ ਮੈਂ ਕਹਿੰਦਾ ਤੂੰ ਤਾਂ ਕੈਮਰੇ ਦੇ ਵਿੱਚੋਂ ਨਿਕਲ ਕੇ ਆ ਇੱਥੇ ਡਿੱਗਿਆ ਮੈਂ ਅੱਲਾ ਮਾਫੀ ਵਾ ਹੁਸਨ ਦੀ ਦੇਵੀ ਵੀਨਸ ਉਧਰੋਂ ਮੈਂ ਲੈਟ ਬਾਦ ਦਾ ਨਾਜ਼ਰੀ ਹਾਂਜੀ ਫੈਸਲ ਸਾਹਿਬ ਆ ਆ ਇਥੇ ਪਹਿਲੇ ਕਹਿ ਲੈਂਦੇ ਤੁਸੀਂ ਨਾਮ ਲੈ ਲੈ ਨਹੀਂ ਗ੍ਰਹਿਣ ਦੇ ਤੁਸੀਂ ਨਾਮ ਲੈ ਤੇ ਲੈਟ ਹਾਂ ਫੈਸਲ ਸਾਹਿਬ ਕਿਹਾ ਮੈਂ ਹਾਂਜੀ ਸਰ ਜੀ ਲਾਈਟ ਦਾ ਸਾਜੀ ਰੋਸ਼ਨੀਆਂ ਫਲਾਣ ਵਾਲੇ ਬਿਲਕੁਲ ਸਹੀ ਸਾਜੀ ਅਮਰੀਕਾ ਚ ਇੱਕ ਸਾਹ ਜਦੋਂ ਗਈ ਸੀ ਉਦੋਂ ਵੀ ਤੂੰ ਇੱਥੇ ਬੈਠਾ ਸੀ ਨਹੀਂ ਸਾਜੀ ਤੁਸੀਂ ਨਾਮ ਤੇ ਨਹੀਂ ਸੀ ਨਾ ਲਿਆ ਅੱਛਾ ਨਾਮ ਵਾਲੀ ਗੱਲ ਸੀ ਚਲੋ ਠੀਕ ਅਮਰੀਕਾ ਚ ਇੱਕ ਸੱਪ ਪਾਇਆ ਜਾਂਦਾ ਉਸਤਾਦ ਜੀ ਜਿਹੜਾ ਰਾਤ ਨੂੰ ਚਮਕਦਾ ਇੱਥੇ ਵੀ ਪਾਇਆ ਜਾਂਦਾ ਇੱਕ ਇੱਥੇ ਦੋ ਕਿੱਥੇ ਪਾਇਆ ਜਾਂਦਾ ਅਮਰੀਕਾ ਚ ਸਰ ਯਾਨੀ ਕਿ ਅਮਰੀਕਾ ਚ ਕਿੱਦਾਂ ਪਾਇਆ ਜਾਂਦਾ ਉਸਤਾਦ ਜੀ ਯਾਨੀ ਅਮਰੀਕਾ ਚ ਪਾਇਆ ਜਾਂਦਾ ਤੇ ਮਰਾਦ ਵੀ ਉੱਥੇ ਹੁੰਦਾ ਵਾ ਰਾਤ ਨੂੰ ਚਮਕਦਾ ਚਮਕਦਾ ਸੱਪ ਉਹ ਐਲਡੀ ਸੱਪ ਹੋਣਾ ਚਮਕਤੇ ਸਾਫ ਟੂਠਾ ਹੁਆ ਫੈਸਲ ਸਾਹਿਬ ਉਹਨਾਂ ਨੇ ਲਵਾ ਲਿਆ ਰਾਤ ਨੂੰ ਕਹਿੰਦੇ ਸੀ ਓਏ ਬੱਲਬ ਬੰਦ ਕਰ ਦਿਓ ਸੱਪ ਬਾਲ ਦਿਓ ਇੱਕ ਦਿਨ ਭਾਈ ਹਨੇਰਾ ਹੀ ਹਨੇਰਾ ਮੈਂ ਖੈਰ ਹੋ ਬਾਕੀ ਕਹਿੰਦਾ ਸੱਪ ਸੜ ਗਿਆ ਭਾਈ ਵੱਡਾ ਭਰਾ ਇਲੈਕਟ੍ਰੀਸ਼ੀਅਨ ਸੀਗਾ ਉਹਨੂੰ ਸੀਰੀਅਸ ਬਲਬ ਦੀ ਜਗ੍ਹਾ ਤੇ ਉਹ ਸੱਪ ਲਵਾਇਆ ਉਹ ਤਾਰਾਂ ਜੋੜਦਾ ਸੱਪ ਬਲਣਾ ਇਲੈਕਟ੍ਰੀਸ਼ੀਅਨ ਦੁਕਾਨ ਦੇ ਨੇ ਸੱਪ ਸੁੱਟਿਆ ਉਹ ਡਰ ਗਿਆ ਕਹਿੰਦਾ ਉਹ ਭਾਈ ਇਹਨੂੰ ਠੀਕ ਕਰ ਅੱਛਾ ਬਲਦਾ ਉਹ ਰਾਤ ਨੂੰ ਬਲਦਾ ਰਾਤ ਨੂੰ ਬਲਦਾ ਬਲਦਾ ਸੀ ਨਾ ਉਸਤਾਦ ਜੀ ਝੰਡਾ ਲਾ ਕੇ ਆਲੇ ਦੁਆਲੇ ਸੱਪ ਲਾਇਆ ਲੈਟਿੰਗ ਵਾਸਤੇ ਪੋਤਰੀ ਤਾਂ ਕੁੱਟ ਪੈ ਗਈ ਉਹਨਾਂ ਦੇ ਜਨਾਜ਼ੇ ਅੱਗੇ ਸੱਪ ਲੈ ਲਿਆ ਮਛਲੀ ਵੀ ਹੈਗੀ ਮਛਲੀ ਵੀ ਜਲਦੀ ਮਛਲੀ ਵੀ ਭਤੀਜੇ ਦਾ ਵਿਆਹ ਤਾਂ ਸੱਪ ਹੀ ਸੱਪ ਲਾਏ ਨਗਰੀ ਚ ਪਰੋਣੇ ਡੰਗੇ ਸੱਪ ਮਰ ਗਿਆ ਤੇ ਕਹਿੰਦਾ ਕਿਸੇ ਨੇ ਸੱਪ ਤਾਂ ਸੁੱਚ ਚੁੱਕਤਾ ਭਾਈ ਕਰਾਚੀ ਉੱਪਰ ਲੈਟਿੰਗ ਕਰਨਾ ਨਹੀਂ ਉਹਦੇ ਨਾਲ ਤੇ ਕਰਕੇ ਭਰਾ ਦਾ ਗਲਾ ਵੀ ਚੈੱਕ ਕਰ ਲੈਂਦੇ ਡਾਕਟਰਾਂ ਨੇ ਸੱਪ ਰੱਖੇ ਗਲਾਂ ਚ ਮੂੰਹ ਖੋਲੋ ਬੇਸਿਕਲੀ ਉਹ ਸੱਪ ਅਮਰੀਕਾ ਦੇ ਵਿੱਚ ਜਿਹੜੇ ਵਾਰਡਨ ਵਾਲੇ ਰਾਤ ਨੂੰ ਖਲੋਂਦੇ ਇਸ਼ਾਰੇ ਤੋਂ ਫੜਦੇ ਆ ਉਹ ਸੱਪ ਬਾਲ ਕੇ ਟ੍ਰੈਫਿਕ ਖੋਲਦੇ ਆ ਨਿਕਲ ਕੇ
ਤਾਜੀ ਦੀ ਸਿਮ ਗਵਾਚ ਗਈ ਤੇ ਸੱਪ ਲੈ ਕੇ ਤੇ ਇੰਜ ਲੱਭਣ ਡਿਆ ਤੇ ਉਹਨੇ ਡੰਗ ਮਾਰਤਾ ਯਾਰ ਇਹ ਕੈਸੀ ਗੱਲ ਭਾਜੀ ਡੰਗ ਦੀਆਂ ਦੋਵੇਂ ਤਾਰਾਂ ਜੁੜ ਗਈਆਂ ਭਾਜੀ ਫਿਰ ਪਟਾਕੇ ਪੈ ਗਏ ਸਾਪੜੇ ਚੂੜੀ ਵਾਲਾ ਸੱਪ ਹੋਰ ਹੁੰਦਾ ਪਿੰਨ ਵਾਲਾ ਹੋਰ ਅਸੀਂ ਵੀ ਯਾਰ ਫਿਰ ਆ ਲਾਈਟਾਂ ਲੂਟਾਂ ਲਾ ਕੇ ਸਾਰੇ ਸੱਪ ਲਾ ਲੈਂਦੇ ਆਪਣੇ ਬੱਚਿਆਂ ਨੂੰ ਕਹਿਣ ਦਿਆ ਸੱਪ ਕਹਿ ਦੋ ਕਹਿੰਦੇ ਜਿਹੜੀ ਚਾਰ ਗੱਲਾਂ ਯਾਦ ਹੁੰਦੀ ਬੇਤੇ ਨਹੀਂ ਨਹੀਂ ਸਹੀ ਗੱਲ ਤਾਜੀ ਇੱਕ ਮਿਸਿਸ ਸੈਨੇਰੀਟਾ ਹੋਈ ਹੈ ਮਿਸਿਸ ਰੀਟਾ ਰੋਈ ਤੇ ਉਹਦੀ ਜੈਨੂਇਨ ਅੱਖਾਂ ਦੀ ਬਿਨਾਈ ਆ ਗਈ ਬੱਚੇ ਮਰ ਗਏ ਤੇ ਅੱਖਾਂ ਦੀ ਬਿਨਾਈ ਆ ਗਈ ਉਹ ਨਾੜਾਂ ਨੂੜਾਂ ਖੁੱਲ ਗਈਆਂ ਆਪਣੀ ਪਾ ਲੈਣੀ ਮੈਂ ਨੀ ਕਹਿਣਾ ਇਹਨਾਂ ਨੇ ਪਾ ਲੈਣੀ ਸਾਜੀ ਇੱਕ ਅਮਰੀਕਾ ਚ ਸ਼ਾਦੀ ਹੋਈ ਆ ਉਹਨਾਂ ਨੇ ਆਪਣੀ ਸ਼ਾਦੀ ਦੇ ਉੱਤੇ ਹੀਰੇ ਜਿਹੜੇ ਇਹਨਾਂ ਨੇ ਏਦਾਂ ਲੁਟਾਏ ਯਾਨੀ ਬੁੱਕ ਭਰ ਗਏ ਨਾ ਹੀਰਿਆਂ ਦੀ ਤੇ ਇੱਕ ਦੱਸਿਆ ਜਾਂਦਾ ਕਿ $1500 ਦਾ ਇੱਕ ਹੀਰਾ ਸੀ ਜਿਹੜਾ ਉਹਨਾਂ ਅੱਜ ਸੁੱਟੇ ਨੇ ਹਮੇਸ਼ਾ ਲਈ ਬੰਦ ਨਾ ਹੋਵੇ ਤੇ ਅੰਬਾਨੀ ਸਾਹਿਬ ਵਾਲਾ ਜਿਹੜਾ ਨਾ ਉਹ ਡਿਲੀਟ ਕਰ ਦਿਓ ਵੀਡੀਓ ਹਾਂਜੀ ਉਹ ਡਿਲੀਟ ਕਰਾ ਰਹੇ ਨੇ ਜਿਹੜਾ ਉਹਨਾਂ ਦਾ ਮਜ਼ਾਕ ਉਡਾ ਰਿਹਾ ਜਾਂ ਗੱਲ ਕਰ ਰਹੇ ਨੇ ਉਹ ਚੈਨਲ ਹੀ ਡਿਲੀਟ ਕਰਾ ਦਿੰਦੇ ਨੇ ਮਾੜੀ ਚੰਗੀ ਕੋਈ ਗੱਲ ਹੋਵੇ ਨਾ ਕਰ ਤੂੰ ਜ਼ਰੂਰ ਕਰਾਉਣਾ ਬੰਦ ਤੇਰਾ ਤੇ ਹੁਣ ਇੱਕ ਸੈਕਿੰਡ ਜਗ੍ਹਾ ਤੇ ਸਰਦਾ ਤੂੰ ਬੰਦ ਵੀ ਤੇਰੇ ਲੋ ਜੇ ਤੈਨੂੰ ਕੋਈ ਭਾਰ ਨਹੀਂ ਹਵੇਲੀ ਬਣਾਈ ਹੋਈ ਆਪਣੀ ਹਵੇਲੀ ਸੋਨੇ ਦੀ ਸਾਰੀ ਬਣਾ ਲੈ ਇੱਥੇ ਕਰ ਲਾ ਗੱਲ ਉਹਦਾ ਨੀ ਬੰਦ ਹੋਇਆ ਚੈਨਲ ਉਹਦਾ ਚੈਨਲ ਯਾਰ ਦੇਖੋ MBS ਕਿੰਨਾ ਅਮੀਰ ਆ MBS ਮੁਹੰਮਦ ਬਿਨ ਸਲਮਾਨ ਆਪਣੀ ਹਵੇਲੀ ਦੇ ਵਿੱਚ ਕਮੋਡ ਬੇਸਨ ਵਾਸ਼ਰੂਮ ਵਾਲੀਆਂ ਚੀਜ਼ਾਂ ਸੋਨੇ ਦੀਆਂ ਹਾਂਜੀ ਕਰਨਾ ਫੋਤ ਹੋਇਆ ਵਾ ਉਹ ਜਿਹਦੀ ਤੂੰ ਗੱਲ ਕਰਨੇ ਆ ਉਹ ਸੋਨੇ ਵਾਲਾ ਜਿਹੜਾ ਵਾ ਹੈ ਵਾ ਗੋ ਦਾ ਸ਼ਹਿਜ਼ਾਦਾ ਵਾ ਉਹਨੇ ਸਤਾਜੀ 1300 ਗੱਡੀ ਰੱਖੀ ਹੋਈ ਹੈ ਜਿਨ੍ਹਾਂ ਚੋਂ 300 ਫਰਾਰੀ ਹੈ 300 ਮਲਟੀ ਮਰਸੀਡੀਜ਼ ਆ ਉਹਨਾਂ ਚ ਵੀ ਸੋਨੇ ਦਾ ਕੰਮ ਕਰਾਇਆ ਮਰਾਕਸ਼ ਦੀ ਬਰਬਰ ਉਹਦਾ ਇਲਾਕਾ ਸੀ ਉਹਦੀ ਮਲਕਾ ਸੀ ਉਹਨੇ 400 ਖਾਮਦ ਰੱਖੇ ਸੀ ਜੈਨੂਇਨ ਜੈਨੂਇਨ ਤਹਿਕੀਕ 400 ਖਾਮਦ ਰੱਖੇ ਸੀ ਉਹਨੇ ਕਦੀਮ ਰਵਾਇਤ ਉਹਨਾਂ ਦੇ ਵਿੱਚ ਮਜ਼ਹਬ ਦਾ ਜਾਂ ਇਹਨਾਂ ਦਾ ਹਿਸਾਬ ਨਹੀਂ ਸੀ ਹੁੰਦਾ ਮਰਾਕਸ਼ ਦੀ ਮਲਕਾ ਸੀ ਐਟ ਅ ਟਾਈਮ ਕੇ ਇੱਕੋ ਟਾਈਮ ਯਾਰ ਉਹਦੀ ਆ ਕੇ ਹਾਲਾਤ ਨੂੰ ਕਹਿੰਦੀ ਸੀ ਅੰਮੀ ਜੀ ਬਾਹਰ ਤੁਹਾਡੇ ਬੰਦੇ ਆਏ ਬੰਦੇ ਆਏ ਉਹਦੇ ਬੱਚੇ ਕਹਿੰਦੇ ਸੀ ਮੇਰੇ ਅੱਬੂ ਆ ਗਏ ਉਹਨਾਂ ਸਹੁਰੇ ਕਹਿੰਦੇ ਸੀ ਉਹ ਸਾਡੇ ਜਵਾਈ ਆਏ
मुंडे नु कहा के जा बारो अपने प्यो नु बुला के लिया ओ भाई शाम नु आया 6 घंटे बाद 400 दे विचों लभना कोई ऐसी गल ਉਹਨੇ ਫਿਰ ਉਹਨਾਂ ਲਈ ਕਮਰੇ ਪੂਰੇ ਮਹੱਲ ਦੇ ਵਿੱਚ ਲੈਦਾ ਲੈਦਾ 400 ਕਮਰਾ ਬਣਾਇਆ ਸੀ ਉਹਨਾਂ ਲਈ 400 ਬੈਡਰੂਮ 400 ਸਾਰਾ ਕੁਝ ਹਾਂਜੀ ਫਰੀਦ ਵੀ ਉਹਦਾ ਮੁੰਡਾ ਸੀ ਸਾਜੀ ਤੁਸੀਂ ਪਿਛਲੇ ਸ਼ੋਅ ਚ ਤੁਸੀਂ ਕਿਹਾ ਕਿ ਜਿਹੜਾ ਮੈਂ ਕੋਲਕਾਤਾ ਦਾ ਇੱਕ ਦਰਖਤ ਦੱਸਿਆ ਜਿਹਦੇ ਥੱਲੇ 7000 ਬੰਦਾ ਬੈਠ ਸਕਦਾ ਸੀ ਉਹ ਥੱਲੇ ਕਮੈਂਟਸ ਪੜ੍ਹੋ ਸਾਰਿਆਂ ਲੋਕਾਂ ਨੇ ਕਿਹਾ ਕਿ ਹਾਂਜੀ ਉਹ ਹੈ ਵਾ ਤਸਵੀਰ 7000 ਬੰਦਾ ਐਡਾ ਵੱਡਾ ਤਸਵੀਰ ਉਹ ਦਰਖਤ ਇੱਕ ਦਰਖਤ ਨਹੀਂ ਹੈਗਾ ਸਾਡੇ ਜਦੋਂ ਤੂੰ ਕਹਿੰਦਾ ਨਾ ਦਰਖਤ ਤੇ ਸਾਡੇ ਦੇ ਜੇ ਕੋ ਤਣਾ ਆਉਂਦਾ ਉਹਦੀਆਂ ਉਹ ਇਸਰਾ ਵਾ ਕਿ ਉਹਦੀਆਂ ਜੜਾਂ ਜਾ ਜਾ ਕੇ ਅੱਗੋਂ ਹੋਰ ਨਿਕਲ ਆਏ ਹੋਰ ਨਿਕਲ ਉਹ ਇਸ ਟਾਈਪ ਦਾ ਇੱਕ ਮਿੰਨੀ ਜਿਹਾ ਨਿਕਾ ਜਿਹਾ ਇੱਕ ਪੂਰਾ ਏਰੀਆ ਟਾਈਪ ਬਣਿਆ ਇੱਕੋ ਹੀ ਦਰਖਤ ਨੀ ਹੈਗਾ ਕਿ ਵੀ ਇੱਕੋ ਹੀ ਦਰਖਤ ਦਾ ਤਣਾ ਹੋਵੇ ਤੇ ਉਹਦੇ ਥੱਲੇ 7000 ਸ਼ਾਖਾ ਵਗੈਰਾ ਨਹੀਂ ਸ਼ਾਖਾ ਨਹੀਂ ਉਹ ਥੱਲਿਓ ਇੱਕ ਸ਼ਾਖਾ ਚ ਗਈ ਉੱਥੋਂ ਫਿਰ ਇੱਕ ਦਰਖਤ ਨਿਕਲਾ ਉਹ ਇਸ ਟਾਈਪ ਦਾ ਉਹ ਯਾਨੀ ਇਹ ਕਹਿਣ ਦਾ ਉਹਨਾਂ ਦਾ ਮੁਰਾਦ ਹੈ ਕਿ 200 ਸਾਲ ਤੋਂ ਨਾ ਸਾਜੀ ਜਿਹਦਾ 400 ਬੰਦਾ ਬੁੱਢੀ ਦਾ ਉਹ ਅਗਰ ਕ੍ਰਿਟੀਸਾਈਜ਼ ਸ਼ੁਰੂ ਕਰੇ ਯੂਟਿਊਬ ਤੇ ਯੂਟਿਊਬ ਕਿੱਥੇ ਜਾਏ ਸੱਚੀ ਨੀ ਮੈਂ ਯਾਰ ਸੱਚੀ ਹੈ ਉਹਦਾ ਮੁੰਡਾ ਕਿਹੜੇ ਵਾਲੇ ਦਾ ਕਬੀਲਾ ਬਰਬਰ ਉਹਦਾ ਕਬੀਲੇ ਦਾ ਨਾਂ ਸੀ ਉਹਦੀ ਮਰਾਕਸ਼ ਦੀ ਉਹ ਮਲਕਾ ਸੀ ਉਹ ਜਿਹਦਾ ਇਹ ਗੱਲ ਵਾ ਇਹ ਸੱਚ ਵਾ ਤੂੰ ਕਦੋਂ ਮਤਲਬ ਤੈਨੂੰ ਦੁਨੀਆਂ ਦੇ ਕੋਈ ਅਜੂਬ ਆ ਜਿਹੜੀ ਗੱਲ ਹੋਈ ਉਹ ਨਹੀਂ ਜਿਹੜੀ ਤੂੰ ਨੀ ਸੁਣੀ ਯਾਰ 400 ਬੰਦੇ ਦੀ ਰੋਟੀ ਦਾ ਰੇ 400 ਲਾੜੇ ਦੀ ਰੋਟੀ ਦਾ ਰੇਂਜ ਕਿਦਾਂ ਕੀਤਾ ਉਹ ਕਿਦਾਂ ਪਕਾਉਂਦੀ ਹੋਣੀ 400 ਬੰਦੇ ਦੀ ਰੋਟੀ ਖਿਦਮਤ ਕਿਦਾਂ ਕਰਦੀ ਹੋਣੀ ਸਾਜੀ ਮਲਕਾ ਵਾ ਉਹ ਕਿਹੜਾ ਕੋਈ ਅੱਲਾ ਮਾਫੀ ਦੇ ਵੀ ਆਮ ਔਰਤ ਦਾ ਮਲਕਾ ਵਾ ਜਿਹਦੇ ਭਾਵੇਂ ਮਲਕਾ ਵਾ ਲੇਕਿਨ ਬੀਵੀ ਤਾਂ ਨਾ ਬੀਵੀ ਦੀ ਖਿਦਮਤ ਕਿਦਾਂ ਕਰਦੀ ਹੋਏਗੀ ਉਹ ਇੱਕ ਬੰਦੇ 400 ਬੰਦੇ ਨੇ ਕਿਹਾ ਮੈਂ ਅੱਜ ਭਿੰਡੀਆਂ ਖਾਣੀਆਂ ਇੱਕ ਨੇ ਕਿਹਾ ਗੋਸ਼ਤ ਖਾਣਾ ਇੱਕ ਨੇ ਕਿਹਾ ਕੜੀ ਖਾਣੀ ਇੱਕ ਨੇ ਕਿਹਾ ਫਲੀਆਂ ਖਾਣੀਆਂ ਇੱਕ ਨੇ ਕਿਹਾ ਮੈਂ ਉਹ ਖਾਣਾ ਤੇ ਉਹ 400 ਬੰਦੇ ਦਾ ਕਿਦਾਂ ਹਿਸਾਬ ਕਰ ਹਾਂ ਤੇ ਉਹ ਕਰ ਸਕਦੀ ਹੈ ਮਲਕਾ ਦੇ ਛੰਡੀਆਂ ਬਣਾ ਕੇ ਕੀਤੀ ਜਾਏ ਇੱਕ ਬੰਦੇ ਦੀ ਡਿਸ਼ ਬਣਾਵੇ ਨਾ ਤੇ 40 ਦਿਨ ਲੱਗਣਗੇ ਯਾਨੀ ਅਗਰ ਸਾਰਿਆਂ ਨੂੰ ਹਿਸਾਬ ਤਾਂ ਲਾਵੇ ਇੱਕ ਦਿਨ ਹਾਂ ਗੱਲ ਤੁਹਾਡੀ ਹੁਣ ਸਮਝ ਆਈ ਨਹੀਂ ਸਾਹਿਬ ਇਹ ਬਗੈਰਤੀ ਆ ਤੁਸੀਂ ਸਾਜੀ ਮਾਨ ਸਿੰਘ ਦੇ ਹੁਣ ਦੁਨੀਆਂ ਦੇ ਤੁਹਾਨੂੰ ਪਤਾ ਮਾਨ ਸਿੰਘ ਦੀਆਂ ਕਿੰਨੀਆਂ ਬੀਵੀਆਂ ਸੀ 900 ਤੋਂ ਉੱਤੇ ਬੀਵੀਆਂ ਦੱਸੀਆਂ ਜਾਂਦੀਆਂ ਮਾਨ ਸਿੰਘ ਦੀਆਂ ਜਿਹੜਾ ਬਾਦਸ਼ਾਹ ਦਾ ਉਹ ਮਸ਼ੀਰ ਸੀ ਅਕਬਰ ਦਾ ਹਾਂਜੀ ਮਸ਼ੀਰੇ ਖਾਸ 900 ਤੋਂ ਉੱਤੇ ਬੁੱਢੀਆਂ ਸੀ ਉਹਦੀਆਂ ਹੁਣ ਇਹ ਗੱਲ ਅਕਬਰ ਦੀਆਂ ਵੀ ਬਹੁਤ ਸੀ ਅਕਬਰ ਦੀਆਂ ਵੀ ਬਹੁਤ ਸੀ ਸਾਜੀ ਉਹਦੇ ਵਿੱਚ ਉਹ ਪਹਿਲੇ ਉਹ ਜਿਹੜੀਆਂ ਗੁਲਾਮ ਔਰਤਾਂ ਨਹੀਂ ਸੀ ਜਿਹਨਾਂ ਨੂੰ ਉਹ ਕੀ ਕਹਿੰਦੇ ਨੇ ਲੋਂਡੀਆਂ ਹਾਂਜੀ ਗੁਲਾਮ ਉਹ ਉਹਦੇ ਨਾਲ ਤੁਸੀਂ ਕਰ ਸਕਦੇ ਸੀ ਕਿਤੇ ਤਾਂ ਹਾਂਜੀ ਤੇ ਉਸਤਾਦ ਜੀ ਜਿਹੜਾ ਖੋਪੜੀਆਂ ਦਾ ਮਨਾਰ ਬਣ ਸਕਦਾ ਵਾ ਬੰਦੇ ਮਾਰ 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 ਤੇ ਕਿਹਨੇ ਬਣਾਇਆ ਸੀ ਮਾਈਓ ਦੀਨ ਸਲਾਹ ਇਹ ਕਿਹਨੇ ਬਣਾਇਆ ਸੀ ਉਸਤਾਦ ਜੀ ਕਿਹਨੇ ਬਣਾਇਆ ਮਾਈਓ ਦੀਨ ਸਲਾਹ ਉਹ ਕਾਸ ਫਿਰ ਮਾਈਓ ਦੀਨ ਸੀ ਨਹੀਂ ਉਹ ਕਿਹਨੇ ਬਣਾਇਆ ਸੀ ਉਹ ਹਲਾਕੂ ਖਾਨ ਉਸਤਾਦ ਜੀ ਹਲਾਕੂ ਖਾਨ ਹਾਂਜੀ ਮਲਕ ਚੰਗੇ ਜ਼ਮਾਨ ਨੇ ਬਣਾਇਆ ਯਾਰ ਇੱਕ ਬਾਦਸ਼ਾਹ ਸੋਨੇ ਦਾ ਬੈਡ ਸੀਗਾ ਉਹਦੀ ਜਿਹੜੀ ਗੁਲਾਮ ਨਹੀਂ ਤੇ ਇਹ ਤਾਂ ਨਾਰਮਲ ਜੀ ਗੱਲ ਹੈ ਅੱਜ ਵੀ ਤੂੰ ਬਣਵਾ ਲੈ ਨਹੀਂ ਨਹੀਂ ਸਾਜੀ ਉਹਨੇ ਆਪਣੇ ਉਹ ਉਹ ਜਿਹੜੀ ਮੁਲਾਜ਼ਮਾ ਸੀ ਨਾ ਉਹ 15 ਮਿੰਟ ਲੇਟੀ ਉਹਨੂੰ ਪੁੱਛਿਆ ਕਹਿੰਦਾ ਕਿੰਨੇ ਮਿੰਟ ਲੇਟੀ ਕਹਿੰਦੀ 15 ਮਿੰਟ ਕਹਿੰਦਾ ਉਹਨੂੰ 1500 ਕੂੜੇ ਮਾਰੂ ਮਾਰਨੀ ਡੇ ਨਾਲੇ ਹੱਸਣ ਡੀ ਨਾਲੇ ਕਾਣ ਡੀ ਕਹਿੰਦੀ ਹੱਸਣੀਓ ਡਈ ਹੈ ਕਹਿੰਦੀ ਮੈਂ 15 ਮਿੰਟ ਲੇਟੀ ਹਾਂ ਤੇ ਤੂੰ ਮੈਨੂੰ 1500 ਕੋੜੇ ਮਾਰੇ ਤੂੰ ਤੇ ਸਾਰੀ ਜ਼ਿੰਦਗੀ ਇੱਥੇ ਲੇਟੇ ਆ ਤੇਰਾ ਕੀ ਹਾਲ ਰਹੇਗਾ 15 ਮਿੰਟ ਕੋੜੇ ਖਾ ਕੇ ਦੇਖ ਲਓ ਹਾਂਜੀ ਗਹਿਰਾਈ ਜਿਹੜੀ ਗੱਲ ਸੀਗੀ ਲੇਕਿਨ ਤੇਰੇ ਕੋਲ ਸਹੀ ਨੀ ਹੋਈ ਤੇਰੇ ਕੋਲ ਗਹਿਰਾਈ ਭਾਵ ਜੀ ਉਹਨੂੰ ਕੋੜੇ ਮਾਰਨ ਡੇ ਸੀਗੇ ਤੇ ਉਹਨੇ ਬਾਦਸ਼ਾਹ ਕਿਹਾ ਕਿ ਤੂੰ ਕਿੰਨੀ ਦੇਰ ਨਹੀਂ ਯਾਰ ਤੇਰੇ ਕੋਲ ਸਹੀ ਨੀ ਆਈ ਜਾਣ ਕੇ ਤੁਸੀਂ
फिर तू ओही गल करनी जां ते चेंज होवे ते तू दोबारा वड्डे एक्सप्रेशन ना कवें तू फिर ओही कह देनी इहदा इसरा सीगा उहने कहा कि यार मैं 15 मिनट ते सुती मैनूं इहनूं सजा मिली कि कल क्यामत वाले तू किदां हिसाब देगा इहदा इह सीगा जवाब इहदा की वी पाशाह दा इहदे कोल सही हो गई शुक्र आ तू कवर कर लिया मिट्टे जिवें फस गया सीगा यार उस एक कुछ देर लिए आराम किया सी बिस्तर दे पई उहनूं नौकरानी ने उह साफ करदी सी उहदा बैडरूम बादशाह दा ते उह सौ गई ਤੇ ਉਹ ਜਦੋਂ ਉੱਠੀ ਤੇ ਉਹਨਾਂ ਨੇ ਪੁੱਛਿਆ ਵੀ ਤੂੰ ਸੁੱਤੀ ਕਿਉਂ ਤੇ ਉਹਨੇ ਕਿਹਾ ਤੇ ਉਹਨਾਂ ਨੇ ਕਿਹਾ 100 ਕੋੜੇ ਮਾਰੋ ਉਹਨੇ ਕਿਹਾ ਨਰਮ ਬਿਸਤਰ ਸੀ ਮੈਨੂੰ ਨੀਂਦ ਆ ਗਈ ਹਾਂ ਇਹਦੇ ਆਹੋ ਤੇ ਉਹਨੇ ਕਿਹਾ ਏਦਾਂ ਨਹੀਂ ਗਈ ਯਾਰ ਇਹਦਾ ਕੋਈ ਹੋਰ ਲੌਜਿਕ ਸੀ ਤੁਹਾਨੂੰ ਭੁੱਲ ਗਈ ਹੈ ਇਹ ਕੋਈ ਗੱਲ ਹੈ ਨਰਮ ਬਿਸਤਰ ਤੇ ਸੌਂਦਾ ਬਿਸਤਰ ਤੇ ਸੌਂਦਾ ਕਾਹਦਾ ਉਹਨੇ ਹਿਸਾਬ ਦੇਣਾ ਉਹਨੇ ਕਿਹਾ ਜਿਹੜੀ ਅਯਾਸ਼ੀ ਦੀ ਜ਼ਿੰਦਗੀ ਤੂੰ ਹਾਂ ਹੁਣ ਅਯਾਸ਼ੀ ਨਾ ਪਾ ਤੂੰ ਹਾਲੇ ਅੱਗੇ ਹੋਰ ਵੀ ਲਫ਼ਜ਼ ਪਾਉਣੇ ਆ ਤੇ ਤੂੰ ਮਿਸਾਲ ਪਿਛਲੀ ਦੇਈ ਜਾਣੀ ਅੱਗੋਂ ਲਫ਼ਜ਼ ਤੂੰ ਨਵੇਂ ਨਵੇਂ ਪਾਈ ਜਾਣੇ ਇਹੀ ਤੈਨੂੰ ਬਿਮਾਰੀ ਹੈ ਉਸੇ ਗੱਲ ਤੇ ਰਹਿ ਕੇ ਗੱਲ ਕਰ ਹਾਂ ਉਸੇ ਗੱਲ ਤੇ ਰਹਿ ਕੇ ਗੱਲ ਕਰਨ ਡਿਆ ਸਾਜੀ ਹਾਂ ਹੁਣ ਯਾਸ਼ੀ ਪਾ ਲਈ ਵਿੱਚ ਤੂੰ ਨਰਮ ਬਿਸਤਰ ਤੇ ਸੁੱਤੀ ਹੈ ਹਾਂ ਉਹਨੂੰ ਕੋੜੇ ਮਾਰੇ ਉਹ ਕਹਿੰਦੀ ਮੈਂ ਤਾਂ 15 20 ਮਿੰਟ ਸੁੱਤੀ ਹਾਂ ਤੇ ਸਾਰੀ ਜ਼ਿੰਦਗੀ ਇਹਦੇ ਤੇ ਸੁੱਤੀ ਤੇ ਉਹਦੇ ਨਾਲ ਉਹ ਸਾਰੀ ਜ਼ਿੰਦਗੀ ਸੌਣ ਦਾ ਕੀ ਉਹਦਾ ਉਹਨੂੰ ਕੋੜ ਕਾਤੋਂ ਪੈਣੇ ਕਾਹਦਾ ਹਿਸਾਬ ਦੇਣਾ ਉਹਨੇ ਉਹ ਤੇ ਬਾਦਸ਼ਾਹ ਦਾ ਆਪਣਾ ਬੈੱਡ ਆਪਣਾ ਬੈੱਡ ਦਾ ਗੱਲ ਕੋਈ ਹੋਰ ਉਹਨਾਂ ਨੂੰ ਸਮਝ ਨਹੀਂ ਆਉਂਦੀ ਨਹੀਂ ਕੋਈ ਗਲਤ ਨੀ ਕਿਉਂ ਗਲਤ ਹੈ ਉਸਤਾਦ ਜੀ ਪਤਾ ਕੀ ਗੱਲ ਤੁਸੀਂ ਪਤਾ ਨੀ ਕੀ ਹੈ ਨੀ ਕਿਉਂ ਹੋਣ ਡਿਆ ਤੁਹਾਨੂੰ ਮੈਨੂੰ ਸਮਝ ਨੀ ਲੱਗਣ ਡੀ ਉਸਤਾਦ ਜੀ ਮਾਜ਼ਰਤ ਨਾਲ ਅਫਰੀਕਾ ਦਾ ਇੱਕ ਇਲਾਕਾ ਜੀ ਉਸਤਾਦ ਜੀ ਅੱਛਾ ਤੂੰ ਜੋ ਕਹੀ ਜਿਵੇਂ ਮੈਂ ਮੰਨੀ ਜਾਵਾਂ ਖਤਮ ਹੋ ਗਈ ਜੇ ਤੂੰ ਗੱਲ ਕਰੇ ਤੇ ਫਿਰ ਤੇ ਰੱਬ ਦੀ ਵੰਡ ਫਿਰ ਤੇ ਹਰ ਅਮੀਰ ਆਦਮੀ ਛਿੱਤਰ ਖਾਂਦਾ ਹੋਊਗਾ ਫਿਰ ਤੇ ਇੱਕ ਰੱਬ ਦੀ ਵੰਡ ਹੈ ਇੱਕ ਨੂੰ ਥੋੜਾ ਦਿੱਤਾ ਇੱਕ ਨੂੰ ਰਿਜ਼ਕ ਬਹੁਤਾ ਦਿੱਤਾ ਉਹਦੇ ਵੰਡ ਮੋ ਗਈ ਫਿਰ ਕਿਹੜੀ ਗੱਲ ਕਰਨ ਡਿਆ ਦਿਮਾਗ ਮੇਰਾ ਖਰਾਬ ਕਰਨ ਡਿਆ ਤੁਹਾਡੇ ਤੁਹਾਡੇ ਕੋਲ ਪੈਸੇ ਆ ਤੁਹਾਡੇ ਭਰਾ ਦਾ ਘਰ ਕਿਰਾਏ ਤੇ ਤੁਹਾਡੇ ਕੋਲ ਪੁੱਛੋ ਨੀ ਕਾਹਦੀ ਪੁੱਛੋ ਨੀ ਉਹਨੇ ਉਹਦਾ ਹੱਕ ਮਾਰ ਕੇ ਲਿਆ ਤੇ ਫੇਰ ਪੁੱਛੋ ਨੀ ਫੋਰ ਐਗਜ਼ਾਮਪਲ ਤੁਹਾਡੇ ਨਾਲ ਦੇ ਹਮਸਾਏ ਨੇ ਜਾਂ ਭਰਾ ਲਾ ਲੋ ਕਿ ਭਰਾ ਤੁਹਾਡੇ ਮਾਸ਼ਾਅੱਲਾ ਅੱਲਾ ਉਹਨਾਂ ਨੂੰ ਜ਼ਿੰਦਗੀ ਦੇਵੇ ਅਗਰ ਉਹ ਟੈਨਸ਼ਨ ਦੇ ਵਿੱਚ ਨੇ ਤੇ ਤੁਸੀਂ ਸੋਨੇ ਦੀ ਕਾਰ ਬਣਾ ਲਓ ਇਹ ਵੀ ਗਲਤ ਗੱਲ ਹੈ ਆਪਣੇ ਬਰਾਬਰ ਤੇ ਲੈ ਤਾ ਉਹਨੂੰ ਜਦੋਂ ਮੈਂ ਆਪਣੇ ਬਰਾਬਰ ਤੇ ਲਿਆਉਣਾ ਉਹ ਆਪਣੇ ਅਗਲੇ ਨੂੰ ਬਰਾਬਰ ਤੇ ਲਿਆਵੇ ਆਪਣੇ ਤੇ ਫਿਰ ਰੱਬ ਦੀ ਛੱਡ ਦੇ ਯਾਰ ਤੂੰ ਫੈਸਲਾ ਤੂੰ ਐਵੇਂ ਦਿਮਾਗ ਖਰਾਬ ਕਰ ਗਿਆ ਫੈਸਲਾ ਤੂੰ ਫੈਸਲਾ ਕਰੋਲੇਗਾ ਬਹਿਸ ਖਤਮ ਹੋ ਗਈ ਮਿਲਾਟ ਉਹਨੂੰ ਦੇ ਭਰਾ ਇੰਨੇ ਕਮਾਉਂਦਾ ਜਿੰਨੇ ਤੂੰ ਕਮਾਉਣਾ ਮੈਂ ਤੇ ਦੇਣਾ ਉਹਨਾਂ ਨੂੰ ਝੂਠ ਜੇ ਨਾ ਦਿੰਦਾ ਹੋਵੇ ਚਪੇੜ ਤੋਂ ਬਚਣ ਲਈ ਉਹਨੇ ਝੂਠ ਬੋਲਿਆ ਗੈਰਤ ਆਦਮੀ ਚੰਦ ਤੋਂ ਘਰੋਂ ਸ਼ੁਰੂ ਕਰ ਆਪਣੇ ਭਰਾਵਾਂ ਨੂੰ ਆਪਣੇ ਸਟੈਪ ਜਿੰਨੀ ਤੇਰੀ ਮਹੀਨੇ ਦੀ ਤਨਖਾਹ ਆਉਂਦੀ ਸਾਰੇ ਭਰਾ ਬਿਠਾ ਉਹਦੇ ਤਿੰਨ ਹਿੱਸੇ ਕਰਨ ਨੂੰ ਕਹਿੰਦੀ ਆ ਤੁਹਾਡਾ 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 ਮੈਂ ਵੇਖਾਂ ਤੂੰ ਕਿੱਡਾ ਕੁ ਚੰਗਾ ਭਰਾ ਵਾਣਾ ਵਜ੍ਹਾ ਉਹਦੀ ਕੀ ਵਜ੍ਹਾ ਕਰਨ ਹਾਂ ਕੰਮ ਆਪਣੇ ਦਿਮਾਗ ਕਰਾ ਸਾਜੀ ਇਹ ਚਪੇੜ ਮਾਰੀ ਮੈਂ ਆਪਣੇ ਯਾਰ ਐਸ ਐਚ ਨੂੰ ਦੱਸ ਤੈਨੂੰ ਮੈਂ ਕਿਹਾ ਕਿ ਤੂੰ ਉਹਨੂੰ ਫਿਰ ਹੱਕ ਤੇ ਮਿਲੋਟ ਮੈਂ ਤੈਨੂੰ ਕਹਿ ਰਿਹਾ ਤੂੰ ਫੈਸਲਾ ਦੇਣਾ ਤੂੰ ਅੱਗੋਂ ਮੈਨੂੰ ਤਹਿਕੀਕ ਸੁਣਾ ਆਹੋ ਇੱਥੇ ਗੱਲ ਵਧੀ ਪਈ ਆ ਉਸ ਸਾਜੀ ਮੈਨੂੰ ਇੱਕ ਗੱਲ ਯਾਦ ਆ ਗਈ ਪਿਛਲੇ ਦਿਨਾਂ ਦੇ ਵਿੱਚ ਕੁਛ ਨਹੀਂ ਕਹਿਣਾ ਓਏ ਇੱਕ ਮਿੰਟ ਫਰੀਦ ਇੱਕ ਮਿੰਟ ਯਾਰ ਉਹਦਾ ਵੀ ਮੈਨੂੰ ਜਵਾਬ ਲੈ ਲੈਣ ਦੇ ਅੱਜ ਸਾਜੀ ਯਾਰ ਜਵਾਬ ਲੈ ਲੈ ਪਤਾ ਨਹੀਂ ਕੀ ਹੋ ਜਾਣੀ ਇਹ ਕੋ ਮੈਂ ਤੈਨੂੰ ਜਾਣ ਹੁਣ ਕਹਿਣ ਦੇ ਯਾਰ ਉਹ ਕਹਿ ਰਹੇ ਉਸ ਸਾਜੀ ਤੁਸੀਂ ਇੱਕ ਗੱਲ ਕੀਤੀ ਸੀ ਕਿ ਫੈਸਲ ਸਾਹਿਬ ਉਰੇ ਆਓ ਬੈਠੋ ਮੈਂ ਚਾਹੁੰਦਾ ਵਾਂ ਕਿ ਅਗਰ ਮੇਰੇ ਘਰ ਏ ਸੀ ਲੱਗਾ ਹੈ ਤਾਂ ਮੈਂ ਚਾਹੁੰਦਾ ਕਿ ਯਾਰ ਚਲੋ ਏ ਸੀ ਨਹੀਂ ਤੇਰੇ ਘਰ ਕੂਲਰ ਤੇ ਲੱਗਾ ਹੋਵੇ ਕਿ ਤੂੰ ਮੇਰਾ ਸ਼ਾਗਿਰਦ ਹੈਗਾ ਠੀਕ ਹੈ ਇਸੇ ਤਰ੍ਹਾਂ ਫਰੀਦ ਦੇ ਘਰ ਅਗਰ ਮੇਰੇ ਕੋਲ ਮੇਰੇ ਹਿਸਾਬ ਨਾਲ ਫੈਸਲ ਸਾਹਿਬ ਦੀ ਲੌਜਿਕ ਇਹ ਵਾ ਜਿਹੜਾ ਤੁਸੀਂ ਕਹਿਣਾ ਤਕਸੀਮ ਅੱਲਾ ਨੇ ਤੁਹਾਨੂੰ ਦੇ ਦਿੱਤਾ
लेकिन जे तुसी रख लिया सारा कुछ अपनी अयाशो जिंदगी गुजार ले ना तुसी ओदा हिसाब देना नहीं पै नहीं तुसी पता की करदे हो सारे जने तुसी ताड़ी जहलीयत दे मंबे ताड़े ने कि तुसी गल जिहड़ी शुरू कर दो ना मैं उन्हां अल्फाज़ां ते रहिंदा तुसी अगो अपना पूरा स्क्रिप्ट चेंज करके लॉजिक कोई दे जा रहे ये तुहानूं बीमारी है उहदे अल्फाज स्टार्ट वाले सुन बहस करने काबिल ही नहीं गए चार बंदे जाच ही नहीं गई अगर तेरे को मकान अपना ना तेरे भरा को किराए दा तेन पुछो नहीं इस गल अगो दलील पा के दलील ओ ही लेकिन अगो स्क्रिप्ट चेंज करी जा रहे दरख्त घूम लग पे बस फिर दरख्त घूम के मुड़ के कंध फटदा चक्कर दरख्त घूम लग पे ने रेतली जमीन ऐदा ही तूफान आंदा तो जमीन दरख्त घूम लग पे ने मेनू की खवाता जी कुछ पता नहीं कि खवाया फजूल ही नहीं जान डे पागल है जिस तरह इन्हे गलत किया किचन सजा क्योंकि अमेरिका दे विच एक औरत ने जूस वाला डब्बा पी के ना जूस उन्हें सुट दिता उन्हें जज ने उन्हें फड़ के सजा दी उन्हें कहा सारा जिन्ना लंबा रोड है ना ये सारे रोड तो जिन्ने जूस वाले डब्बे सारे तो चुके ना तो वो बास्केट सुटने बहुत बड़ी सजा होगी कहते पटाखा क्यों नहीं मारे पटाखा मार के दबना प्याता मैं चंगा भला आया वा मैं चंगा भला ठीक मेरे पेट च भी दर्द शुरू हो गई है खुदा की कसम मेरे पेट च भी उदो दर्द शुरू हो गई है और मेरी तबीयत भी खिजन लग पई मैनू एक चीज नहीं माफक धक्के ने लिया के साथ जे पियो धज लई चंगा हुंदा धज लई चंगा तेनू की पता तू साला वा डाक्टर किसे दा ना पीवा तद बूथिए दी बन जानी है कि मैं जी एडी दूरों लैके आया पी लिया तद मैं जाब च पै गया किसी पासे मेनू जीन नहीं दिंदे चौबी घंटे तो यार वो चीज तू पीना तू मेनू क्यों पियाई जाना मेरे ते अपलाई क्यों करने हूं दुनिया हूं देसी घ्यो वा फ्री सा देसी घ्यो मतलब की समझा जाता ताकत हूं तू मेनू लिया के पियाई जाए साजी देसी घ्यो पियो दिल करे मेनू हार्ट का मसला हो अपने तो मेनू नेकी करनी है तो तू मेनू पादला फटे थे इंज की कोई चीज दुध फ्री साहब यकीन तू भरा लगता दुध ओदे विच पता नहीं कुछ होर सी ओदे विच ओ सी गोल गोल एडे एडे रीठ हटे और मैं अद्धा पीता मैं अद्धा वापस करता मेरे पेट च भी दर्द शुरू यार तेनू एक चीज नहीं पता तू डॉक्टर तजर्बा कर लिया वा लेकिन गलत है यार तेन शौकत खान कह रहा ना करी नहीं सही पता कि बड़ा नुकसान हो सकता मैं फ्री साहब जैनवन मेरे पूरी ए जी इथ लड़ाई सा ना सारा पेन होने लग पी थोड़ी नमक पा के मेरे लिए गंढेरियां चुक लिया मसमिया चुक लिया मेनू खवाया मैं नहीं खवाया उस ताजी कुछ भी मेरे को हलफ ले लो मैं तुहानू कुछ भी नहीं खवाया तुसी अपने कोलों लगे हो कुछ बाहर जाली पूरी फुल भरी थी खा भी गया यार दस अच्छा उस्ताद जी ने खा भी लिया वा जो तू उन्होंने कहना लो जी मैं कसम वाली गल लिया उस्ताद जी जी
ਯਾਰ ਫੈਸਲ ਕਿਹੜਾ ਕਹਿੰਦਾ ਯਾਰ ਇਹਨਾਂ ਦਾ ਨੁਕਸਾਨ ਆ ਯਾਰ ਓ ਯਾਰ ਨੁਕਸਾਨ ਆ ਉਹਨਾਂ ਨੂੰ ਛੱਡਦੇ ਯਾਰ ਮਸਲਾ ਅਫਤਾਰੀ ਕਰਾਂਗੇ ਅਫਤਾਰੀ ਹੋ ਗਈ ਆ ਬੇਟੇ ਗੁਮਰਾਹ ਨਾ ਕਰ ਉਹਨਾਂ ਨੂੰ पैसे दे दंगा जिहड़ी शायद तू फिश लै के आहो देसी मुर्गे दी जखनी लै के आ ਅਰਬ ਚੋਂ ਵੀ ਮੰਗਾਈ ਹੋਵੇ ਤਾਂ ਤੁਸੀਂ ਕਹਿਣਾ ਲਓ ਜੀ ਇਹ ਦੋ ਨੰਬਰ ਮੱਛੀ ਬੜੀ ਅੱਛੀ ਦਲੀਲ ਹੁੰਦੀ ਜਦੋਂ ਮੱਛੀ ਦਲੀਲ ਦੀ ਗੱਲ ਨੀ ਉਸਤਾਦ ਜੀ ਮੈਂ ਤਾਂ ਅਫੋਰਡ ਹੀ ਨੀ ਕਰ ਸਕਦਾ ਮੱਛੀ 2 ਕਰੋੜ ਰੁਪਏ ਕਿਲੋ ਹੈ ਬੈਠੇ ਬੈਠੇ ਤੁਹਾਨੂੰ ਸੈਂਡ ਕਰ ਦੇ ਫੈਸਲ ਭਾਈਆਂ ਵਾਲੀ ਗੱਲ ਕਰਨੀ ਅੱਜ ਡਰਾਮਿਆਂ ਵਾਲੀ ਮਿਰਜ਼ਿਆਂ ਦਾ ਬਾਲ ਸੈਂਡ ਕਰੋ ਪੈਸੇ ਉਹਨੂੰ 6000 ਬਹੁਤ ਮਿੰਟਾਂ ਜੇ ਘੋੜਾ ਵੀ ਕਿਹਾ ਵਾ ਉਹ ਜਾ ਯਾਰ ਕਿਤੇ ਤੂੰ ਉਹ ਚ ਲੈਟਰ ਕਿੰਨੀ ਕਿਸੇ ਦੱਸ ਮੈਨੂੰ ਪਹਿਲੇ ਕੀ ਸੀ ਉਹਦੇ ਚ ਖਾਸ ਕੀ ਸੀ ਯਾਰ ਉਹ 92 ਕਰੋੜ ਰਿਆਲ ਦਾ ਵਿਕਿਆ ਘੋੜਾ ਤੇ ਅਰਬੀ ਵੇਚਦਾ ਨਹੀਂ ਸੀ ਫਿਰ ਵੀ ਉਹ ਕਹਿੰਦਾ ਮੈਂ ਨੀ ਵੇਚਣਾ ਕਿਹੜਾ ਘੋੜਾ ਘੋੜਾ ਆਮ ਘੋੜਾ ਯਾਰ ਉਹਦੀ ਅੱਛਾ ਤੇਰੀ ਤਹਿਕੀਕ ਚੱਲ ਰਹੀ ਅੱਛਾ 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 ਹਾਂਜੀ ਨਹੀਂ ਉਹਦੀ ਲੇਦੀ ਕਿਤੇ ਮਰਾਠੀ ਨਹੀਂ ਕਰਦਾ ਸੀ ਉਹ ਗੱਲ ਇਹ ਮੱਛੀ ਹੁਣ ਲਿਆਉਣੀ ਨੀ ਗੱਲ ਪਤਾ ਕੀ ਹੈ ਸਾਹ ਜੀ ਗੱਲ ਇਹ ਹੈ ਕਿ ਇਹ ਬਹੁਤ ਅੱਛਾ ਤਰੀਕਾ ਹੁੰਦਾ ਤੂੰ ਮੈਨੂੰ ਕਹਿ ਕੇ ਸਾਹ ਜੀ ਚਲੋ ਤੁਸੀਂ ਮੈਨੂੰ ਆਹ ਚੀਜ਼ ਖਵਾ ਦਿਓ ਹੁਣ ਮੈਂ ਉਹਦੀ ਨਾ ਕਰਨੀ ਹੈ ਇੱਕ ਇਹ ਵੀ ਬੜਾ ਸਾਡੇ ਮੁਆਸ਼ਰੇ ਦਾ ਉਹਨੇ ਮੈਂ ਲਿਆ ਦਵਾਂ ਤੂੰ ਮੰਨਣਾ ਹੀ ਨਹੀਂ ਮੈਂ ਫਾਇਦਾ ਮੈਂ ਲੈਵਾਂ ਤੂੰ ਕਹਿੰਦਾ ਕਿਸੇ ਕੋਲ ਲੈਣ ਦੀ ਜਾਂ ਛੁਡਾ ਬੈਠੇ ਹਾਂ ਇਹ ਵੀ ਇੱਕ ਬੜਾ ਅੱਛਾ ਤਰੀਕਾ ਹੁੰਦਾ ਬੰਦਾ ਕਹਿੰਦਾ ਠੀਕ ਹੈ ਸਾਹ ਜੀ ਮੈਂ ਸਵੇਰੇ ਤੁਹਾਡੇ ਲਈ ਮੱਛੀ ਯਖਣੀ ਹਰ ਚੀਜ਼ ਮੈਂ ਲੈ ਕੇ ਆਵਾਂਗਾ ਨੋ ਪ੍ਰੋਬਲਮ ਤੁਸੀਂ ਦੱਸੋ ਕੀ ਖਾਣਾ ਯਾਨੀ ਜੋ ਮੈਂ ਲਿਆਂਦਾ ਉਹ ਖਾਓ ਜੋ ਤੁਹਾਡਾ ਦਿਲ ਕਰ ਰਿਹਾ ਉਹਨੀ ਮੈਂ ਖਵਾਉਣਾ ਗੱਲ ਪਤਾ ਕੀ ਹੈ ਯਾਰ ਇੱਕ ਚੀਜ਼ ਆ 300 ਰੁਪਏ ਦੀ ਇੱਕ ਗਈ ਤੁਸੀਂ 7000 ਰੁਪਏ ਦੀ ਲੈ ਕੇ ਯਾਰ ਹੁਣ 7000 ਰੁਪਏ ਦੀ ਮੈਂ ਲੈਣ ਦੀ ਚੀਜ਼ ਤੇ 300 ਵਾਲੀ ਮੈਂ ਉੱਤੇ 300 ਦੀ ਕਿਹੜੀ ਮੱਛੀ ਆਉਂਦੀ ਆ 300 ਦੀ ਨਹੀਂ 400 ਦੀ ਕਿਲੋ ਹੋਏਗੀ ਖੱਗਾ ਭਾਜੀ ਮੇਰੇ ਗੁੱਟ ਮਾਰ ਖੱਗਾ ਹਾਂਜੀ ਖੱਗਾ ਨਹੀਂ ਸਾਹਰ ਅਲੀ ਖੱਗਾ ਠਹਿਰ ਪਾਮਲੇਟ ਕਿਹੜੀ ਤੁਸੀਂ ਖਾਣੀ ਪਾਮਲੇਟ ਨਹੀਂ ਮੈਂ ਸੋਲ ਸੋਲ ਵੀ ਉਸਤਾਦ ਜੀ 600-700 ਰੁਪਏ ਕਿਲੋ ਓਹੋ ਉਹ ਮਖੌਲ ਆ ਸੋਲ ਨਹੀਂ ਭਾਜੀ ਸੋਲ ਜਿਹੜੀ ਇਸ ਟਾਈਮ ਚੰਗੀ ਤਕੜੀ ਮੋਟੀ ਉਹ 800-900 ਨੂੰ ਆ ਉਹ ਨਹੀਂ ਉਹਨੇ ਨਹੀਂ ਜੀ ਉਹਨੇ 600 ਕਹਿਤਾ ਤੇ ਹੁਣ ਤੂੰ ਏਡੀ ਵੀ ਨਾ ਛਾਲ ਮਾਰ ਭਾਜੀ ਮੈਨੂੰ ਡਾਕਟਰ ਨੇ ਕਿਹਾ ਤੂੰ ਫਿਸ਼ ਖਾ ਲੇਕਿਨ ਓਇਲੀ ਨਹੀਂ ਬਾਰਬੀਕਿਊ ਮਾੜਾ ਜਿਹਾ ਉੱਤੇ ਹੈ ਉੱਥੇ ਜ਼ੈਤੂਨ ਪਾ ਕੇ ਉਹਨੇ ਕਿਹਾ ਫਿਸ਼ ਖਾ ਉਸ ਤੋਂ ਬਾਅਦ ਉਹਨੇ ਕਿਹਾ ਦੇਸੀ ਮੁਰਗੇ ਦੀ ਯਖਣੀ ਝਾਲ ਦਾ ਮੁਰਖਾ ਲੱਭ ਕੋਈ ਝਾਲ ਦਾ ਮੁਰਗਾ ਜਿਹੜਾ ਝਾਲ ਝਾਲ ਲਵੇ ਤੇਰੀ ਅੱਛਾ ਜੀ ਉਹ ਘੋੜਾ ਵਿਕਿਆ ਜੀ ਉਸਤਾਦ ਜੀ ਉਹ ਘੋੜਾ ਵਿਕਿਆ ਵਾ ਤੇ ਉਹ ਘੋੜਾ ਜਿਹੜਾ ਵਾ ਖਰੀਦਣ ਵਾਲਾ ਜਿਹੜਾ ਬੰਦਾ ਸੀ ਉਹ ਅਰਬੀ ਨਹੀਂ ਸੀ ਹੈਗਾ ਉਹਨੂੰ ਘੋੜਾ ਬਸ ਪਸੰਦ ਆ ਗਿਆ ਉਹ ਵੀ ਪ੍ਰਿੰਸਾਂ ਦਾ ਬੱਚਾ ਸੀ ਕਿਸੇ ਮੁਲਕ ਦਾ ਜਿਹੜਾ ਜਿਹਨੇ ਖਰੀਦਿਆ ਹਾਂਜੀ ਤੇ ਜਿਹਨੇ ਵੇਚਿਆ ਉਹ ਵੀ ਕੋਈ ਸ਼ਾਹ ਖਾਨ ਨਾਲ ਨਹੀਂ ਉਹ ਆਮ ਆਦਮੀ ਆਮ ਆਦਮੀ ਕੋਲ ਏਡਾ ਘੋੜਾ ਉਹਨੇ ਘੋੜਾ ਵੇਚਣਾ ਹੀ ਨਹੀਂ ਸੀ ਘੋੜੇ ਦਾ ਕਈਆਂ ਬੰਦਿਆਂ ਨੂੰ ਇਸ਼ਕ ਹੁੰਦਾ ਵਾ ਯਾਰ ਕਬੂਤਰ ਇੱਕ ਬੰਦਾ ਉਸਤਾਦ ਜੀ ਸਾਡੇ ਸਾਹਮਣੇ ਉਹਨੇ 1-2-5 ਦੀ ਚਾਬੀ ਸੁੱਟਤੀ ਉਹਨੇ ਕਿਹਾ ਭਾਈ 1-2-5 ਰੱਖ ਲੈ ਕਬੂਤਰ ਦੇ ਦੇ ਨਹੀਂ ਦੇਣਾ ਹਾਂਜੀ 1-2-5 ਦੀ ਚਾਬੀ ਸੁੱਟਦੀ ਉਹਨੇ ਕਿਹਾ ਕਬੂਤਰ ਦੇ ਦੇਣਾ ਕਿ ਨਹੀਂ ਦੇਣਾ ਉਹਨੇ ਕਿਹਾ ਭਾਈ ਕਬੂਤਰ ਦੇ ਦੇ ਇਹਦੇ ਟੈਂਕੀ ਟਾਪੇ ਵਾਪਸ ਪਾ ਲੂਗਾ ਸਰ ਕਬੂਤਰ ਉਹ ਬਾਜ਼ੀ ਵਾਲਾ ਕਬੂਤਰ ਸੀ ਇਸੇ ਤਰ੍ਹਾਂ ਇਹ ਘੋੜਾ ਜਿਹੜਾ ਸੀ ਰੇਸ ਵਾਲਾ ਘੋੜਾ ਸੀ ਔਰ ਇਹਨੇ ਰੇਸ ਜਿੱਤਣ ਨੇ ਦਿੱਤੀ 6 ਸਾਲ ਮੁਸਲਸਲ ਜਿੱਤਦਾ ਰਿਹਾ ਘੋੜਾ ਫੁੱਲ ਹੈ ਸੋਲ ਮੱਛੀ ਔਰ ਘਿਓ ਚ ਨੀ ਤਲਨੀ ਬਾਰਬੀਕਿਊ ਅੱਛਾ ਮਸਾਲਾ ਨਿੰਬੂ ਨਿਜ਼ਾਮ ਬਾਰਬੀਕਿਊ ਠੀਕ ਹੈ ਜੀ ਕਿਉਂਕਿ ਸੋਲ ਚ ਇੱਕੋ ਹੀ ਕੰਡਾ ਹੁੰਦਾ ਵੱਡਾ ਉਹ ਕੱਢ ਦਿਓ ਤੇ ਬਾਕੀ ਉਹ ਚ ਕੋਈ ਨਿਜ਼ਾਮ ਨੀ ਹੁੰਦਾ ਜਿਹੜੀ ਜੈਨੂਅਨ ਸੋਲ ਹੁੰਦੀ ਉਸ ਤੋਂ ਬਾਅਦ ਜਨਾਬ ਜੀ ਦੇਸੀ ਮੁਰਗਾ ਪੜ੍ਹਨਾ ਤੁਸੀਂ ਕਿਤੋਂ ਠੀਕ ਉਹਦੀ ਯਖਣੀ ਓਕੇ ਠੀਕ ਹੈ ਜੀ
देखी कैसा ठीक हों नजला जुकाम मेरा किधर जाता लपेटन मिस्टर जॉर्ज बरतानिया का एक बादशाह गिल्टियां सी उस्ताजी इत्थे गले ते गिल्टियां सी उन्हें कपड़ा लपेटिया लपेट के फिर लोग मुतासर हो गए कि नवी शहर फैशन बन गया ये मफलर का रवाज उतो शुरू हो गिल्टियां लगा काम ही उन्हें ऐसे किए हर किसी तो गिल्टी सी नहीं नहीं सर इतने रोबड़े गिल्टियां और गिल्टियां सी लगा कैसी गल हां सही गल चलो जी बस भाजी आ फड़ो चलिए बस आ गई बेहतरीन क्वालिटी ताजा माल्टे शकरी माल्टा बहुत मिठा हुंदा थोड़ी तताद चाहता मैं तेन जैनमन कह रहा मौसमी टैप हों गुड़ टैप मिठा शकरी छोटा जहां होंगे गुड़ वो मिठा हों कभी आया मैं तुम खवावगा ना आउट ऑफ सीजन ही क्योंकि मैं तुम एक नंबर देंगा मैं तुम सची कह रहा मैं तुम एक नंबर देंगा उस्ताद जी तुम उतो फल मंगा बस फोन करके घर आएगा बंदा देखिए जिंदगी की टेंशन मुक जाएगी फोन करना और मंडियों आएगा और एक क्वालिटी प्लस आएगा जरा फ्रूट ठीक है मैं कहना सची मैं तुम कल परसों बंद रहा करके नंबर लैके मैं तुम देंगे फ्रूट मंगा को दुआवें दोगे जाओ लो जी अपना बहुत ख्याल रखो जी फिर कल ते मुलाकात होगी ठीक है जी तेरा बराखा ये की खवाया मैनू।